स्वागत है पीटीसी न्यूज विस्तार दर्शकों का, मैं हरप्रीत सिंह। तुसीं देख रहे हो कि ईआई वायरस एंड केबल्स विचार तकरार। एक खबर आई है जिहड़ी केंद्र सरकार ने दित्ती है, वह फिक्र चिंतावां वधाउण वाली है। डरन वाली तो नहीं है, खैर फिक्र ते चिंता करन वाली जरूर हैगी है। केंद्र सरकार ने कहा कि यह अटल सच्चाई है कि मुल्क दे विच करोना की तीजी वेव भी आएगी, यानी कि तीजी लहर भी आएगी जो इस तो भी खतरनाक हो सकती है। साडा काम है लोगों को चेतन करना, साडा काम है लोगों को आने वाली चुनौतियों के लिए तैयार रहना। इसलिए केंद्र सरकार कहती है इस अटल सच्चाई को कोई टाल नहीं सकता कि करोना की दूजी वेव भी आएगी। पर वड्डा सवाल यह खड़ा होंदा कि पूरे मुल्क नूं हिला के रख दिता करोना की दूजी वेव ने, जदों तीजी आएगी कि असी उस लई तैयार रहांगे? असी तां दूजी वेव लई तैयार नहीं सी कि असी तीजी वेव लई तैयार रहांगे? एक वड्डा सवाल जरूर खड़ा होंदा, इस ते भी चर्चा करांगे। एक होर गल, पूरे पंजाब दे विच अज दुकानदार भाईचारा जिहड़ा उह सड़कां ते है, अजिही की नौबत आ गई कि दुकानदार भाईचारे नूं सरकार दीआं हदायतां दे खिलाफ उतर के सड़क ते रोस प्रदर्शन करना पिया। इहो ही दुकानदार भाईचारा जिसने पिछले साल जिवें जिवें हदायतां सरकार दिंदी रही इन बिन मंदे रहे, दुकानां कारोबार काम बंद रख्या, कदे भी उफ तक नहीं कीती, भावें सरकार ने कोई रियायत दित्ती है नहीं दित्ती, फिर भी अपने काम धंधे बंद रखे। पर अज अजिही नौबत की आई, अजिही स्थिति की बनी कि इन्हां नूं सड़कां ते आना पिया, सरकार दीआं हदायतां दे खिलाफ उतर के प्रदर्शन कर रहे ने, ते सरकार नूं इह वी कह रहे ने कि तुसीं भावें परचे करने कर दो, भावें सानूं गोली मार दो, असीं दुकानां खोलांगे। अजिही नौबत आ गई है, इस ते भी चर्चा करांगे। और इस तों इलावा पंजाब सरकार दीआं तैयारियां की ने, किन्ने बिस्तरे बचे ने, किन्ने वेंटीलेटर पे ने, ICU दे विच की हालात ने, इस बारे भी चर्चा रहेगी। और बड़ियां सारियां समाज सेवी संस्थावां भी हुण अगे आ चुकियां ने और लोगों की बांह फड़ रही ने, क्योंकि हालात सारे देख चुके ने, भावें वह केंद्र सरकारां होण या सूबा सरकारां होण। जे NGOs ते समाज सेवी संस्थावां ना होण तां इत्थे हालात होर माड़े हो सकते हैं। श्रोमणी गुरद्वारा प्रबंधक कमेटी ने भी आलमगीर गुरद्वारा साहब दे विच एक आरजी तौर पर हस्पताल खोलिया, उस बारे भी चर्चा करांगे। साडे नाल खास मेहमान ने, सब तो पहले जान पछाण करा दिंदे हां, डॉक्टर प्यारलाल गर्ग साहब मौजूद ने, साबका रजिस्ट्रार ने बाबा फरीद यूनिवर्सिटी के, सुरेश वर्मा जी मौजूद ने, उप प्रधान ने व्यापार मंडल मोहाली दे, डॉक्टर AP सिंह जी मौजूद ने आलमगीर गुरद्वारा साहब हस्पताल लुधियाना तो, और त्रिलोचन सिंह जी मौजूद ने साडे नाल न्यूज़ डेस्क तो। बहुत बहुत स्वागत है सारे मेहमानों का। गर्ग साहब, शुरुआत थोड़े तो करांगा, मैं जिस तरह पहला कहा कि असी लोगों को डराना तो नहीं चाहते, पर साडा फर्ज जरूर होंदा कि लोगों तक खबर पहुँचाई जाए जिस बारे चर्चा हो रही होंदी है, जिस बारे चिंता प्रगट की जा रही होंदी है। अज केंद्र सरकार ने कल कहा सीगा, तुहानू भी पता होना है कि यह अटल सच्चाई है कि मुल्क दे विच तीजी वेव भी आएगी, उस दे लई सानू तैयार रहना पेगा। किन्नी कु खतरनाक या किन्नी कु डरन वाली या किन्नी कु चेतावनी भरी है खबर? देखो हरप्रीत जी, ये कोई नवी खबर नहीं है, यह जिदे कोविड शुरू होया सी उदे पता सी कि जिहड़ा वायरस है यह म्यूटेट करता रहिंदा है, यह वेव्स दे विच आउंदा है, एक दो तीन इन्हां ते तीजी कही है, चौथी भी आ सकदी है, कोई वड्डी गल नहीं है। यह रूटीन, इहदा नैचुरल बिहेवियर है, इहदा वहा ही इस तरह का है। तो साडियां जिहड़ियां सरकारां ने वह जिहड़ी इहदी तैयारी करनियां, जो तुसीं दूजा सवाल करिया सी उहदे उत्ते जरूरी है। वेव नूं नहीं रोकिया जा सकता, पर वेव का असर घटाया जा सकता है, वेव तो मौतां घटाइया जा सकदियां ने, वेव दे नाल मरीज घट मतलब लोगों नूं बीमारी होवे ये कर सकते हैं असीं, ये साडे हाथ च है, वेव आउणा जां ना आउणा साडे हाथ च नहीं है। सो जिहड़ा साडे हाथ च उह असीं कर नहीं रहे, जिहड़ा हाथ च नहीं है उह लोगों नूं दस देणा पहले ही, फिर करांगे जी, असीं तां पहले ही कहा सी। बिल्कुल गर्ग साहब, जिहड़ी गर्ग साहब मैनूं इह लगदा है बई जे केंद्र ते सूबा सरकारां इक दूजे नूं दोष देण दी बजाय, वितकड़ा करन दी बजाय, एक दूजे दे उत्ते भंडी प्रचार करने की बजाय झूठा जिहड़ा प्रचार हो रहा, अफवाह फैलाईयां जा रही ने करोना बारे पूरे मुल्क दे विच, खास करके पंजाब दे विच, जे सरकार रल के इस गल नूं रोके वे गलत अफवाह फैलन दे उत्ते ध्यान देवे, जब कोई अफवाह फैलती है, जब कोई रौला पैंदा है, वह नाल दी नाल उच्च पद्धर दे उत्ते मीटिंग करके उहदा फैसला होवे। मैं इत्थे बंबे दी तुहानूं उदाहरण दे सकदा, बॉम्बे वालिया ने लोगों इनवॉल्व करिया, जब लोगों शमूलीयत करके गल करोगे तुसीं, उदों फिर उन्हां दी राय नाल तुसीं करोगे जिहड़े स्टैप लाओगे, तां उहदा चंगा जां माड़ा लोग थोड़े नाल रल के भुगतदे ने। जे तुसीं उत्तों हुक्म करके करोगे भी मुख्यमंत्री साहब ने हुक्म करता जी, यह प्रधानमंत्री ने हुक्म करता जी, ये एक बारी तां चल जांदा, पहली बारी उह चल गया, ऐतकी उह चलना नहीं है, ना यह पंजाब च चले ना यह देश च चले। सो इन्हां नूं लोगों के नाल विरोधी पार्टिया के नाल उन्हां नूं ये नहीं है भी असं एक दूजे के उत्ते कोई नंबर बनाने ने, सारे नूं कट्ठे होकर सोचना चाहिए भी इस महामारी नाल आपां निपटीए, सारे कट्ठे होकर, एक बंदा सिरा ना रहे, चाहे वह सरकार है
चाहे वह विरोधी पार्टियां ने भी आप रल मिल के करना भाई ये काम उस कोई कोई अपमैनशिप नहीं होनी चाहिए जे किसी व्यक्ति ने देश दे विच जां किसी व्यक्ति ने सूबे च सुपरमैन बनना हो फिर रोकी नहीं जा सकती। ठीक है दूजी गल जे असी इस नूं लॉ एंड ऑर्डर बना के प्रॉब्लम बना के हल करन दी कोशिश करांगे तां भी रोकी नहीं जानी जे दूजी नहीं रुकनी तीजी दी तां गड्डी छड्डो तीजी तां ज्यादा आऊगी उदों देखांगे। सो लॉ एंड ऑर्डर नाल नहीं रुकनी सारे जिहड़े विच प्रशासन विचे डॉक्टर विचे साडा जिहड़ा सोशल ऑर्गेनाइजेशन ने सोशल सिक्योरिटी डिपार्टमेंट ये सारे एनजीओज नूं इन्हां नूं इनवॉल्व करके एक पुख्ता नीति तैयार करनी पएगी। साडे कोल पुख्ता नीति नहीं है ना पंजाब कोल है ना स्टेट कोल है। ठीक है गर्ग साहब एक गल जो हालात असीं पूरे मुल्क दे विच देख रहे हैं जिवें मैं तैयारियां दी गल तुसीं भी कीती कि सानूं तैयारी करनी पएगी असीं वेव रोकीए जां रोक नहीं सकते पर की तुहानूं लगता है कि दूजी वेव लई साडा मुल्क तैयार सी या सानूं इन्ना पता ही नहीं सी कि अजिहे हालात बन जाणगे। बीजेपी दे कई बुलारे आके मेरे को कहिंदे आ कि सानूं तां इह अंदाज़ा ही नहीं सी भी इह हालात भी बन सकदे ने कि इह कदे हो सकदा कि इस गल का अंदाजा ही ना हो कि अजि नौबत भी आ सकती है कि तुम मुल्क वासियों ऑक्सीजन प्रोवाइड ना करा सको कोरोना के नाल नाल ऑक्सीजन ना मिलने करके लोगों की मौत हो रही ने। देखो तुम हरप्रीत जी बिल्कुल ठीक कहा है जे तो बहाना लाना हो फिर तो जो मर्जी लाई जान इन्हों अप्रैल च इन्हों की आपदिया कमेटियां ने कहता से भी साढ़े को ऑक्सीजन का तोड़ा पै सकता है अक्तूबर के कहता से इन्होंने कोई टेंडर टूडर भी कॉल करे जिहड़ी सरकार छे महीने ऑक्सीजन नहीं खरीद सकती केंद्र की उन्हें करना की है सारा कुछ केंद्र के हाथ च ले लिया जबकि सूबे के हाथ च देना चाहिए सी। डिसेंट्रलाइज्ड मॉडल के नाल हमेशा ठीक होंदा है। मैं अठ मुख्यमंत्रियों नाल पंजाब दे नाल काम करिया समेत कैप्टन साहब दे मैनू अज तक भी हेल्थ महक मैडिकल एजुकेशन महकमे च किसी भी मुख्यमंत्री वालों ऐसा नहीं आया कि असी ठीक राय दिती होवे ते उहदा तुरंत फैसला करके मिनटां दे विच फैसले हुंदे सी चाहे कैप्टन साहब सी चाहे बादल साहब सी चाहे बरनाला साहब सी चाहे ज्ञानी जैद सिंह सी चाहे दरबार सिंह जी भी सीगे चाहे अपने सरदार बेअंत सिंह जी सी चाहे बराड़ साहब सी चाहे मैडम भट्टल सीगे फटाफट फैसले होंदे सी। एक तो हुण राय देण वाले भी इहो जी हो गए दूजी गल उत्तों सरकार दे विच ना केंद्र ते सूबियां दे विच कोई तालमेल नहीं है जदों तालमेल नहीं है फिर बहाना लाउणा जी सानूं पता नहीं सी पता तां पहलां ही सी 18 अक्तूबर 2019 नूं न्यूयॉर्क शहर दे विच पीरी होटल दे विच इक कॉन्फ्रेंस हुई जिहदा नां पैंडेमिक 201 उहदे विच लिखिआ वी नोवल करोना वायरस दी आएगी महामारी उदों लॉकडाउन किवें करोगे उदों व्यापार नूं किवें बचाओगे अर्थ आपदे आर्थिक ढांचे नूं किवें बचाओगे अफवाहां तों किवें रोकोगे लॉ एंड ऑर्डर किवें ठीक करोगे हस्पतालां दे विच प्रबंध किवें करोगे मौतां दा किवें घटाओगे इह सारा कुछ उहदे विच कहा होया इह 18 अक्तूबर 2019 नूं कहता सी सानूं जनवरी च पता लग गया सी सब ने पता वी इह जिहड़ा कोरोना वायरस है किवें रूप बदलदा इह ते किताबां लिखियां जा चुकियां सी जे फिर इन्हां ने इह कहना वी सानूं तां पता ही नहीं लग्गा जी अचानक आ गया फिर इह सब तों वड्डा फेलियर है कह के जिम्मी कोई डाक्टर फेलियर है केंद्र सरकार दा सब तों वड्डा फेलियर इह तां रब दी करनी सी इहदी तां लिखी होई इन्नी सी। ठीक है एक मिनट गर्ग साहब मैं वापस तुहाडे कोल लैणा सुरेश वर्मा साहब वर्मा साहब जिवें मैं शुरुआत दे विच कहा कि पिछली वारी जदों लॉकडाउन लगाया गया सारे दुकानदारां ने उहनूं मन्निया वी हदायतां मन्नियां वी हुण अजिही नौबत की अज पूरे पंजाब दे दुकानदार सड़कां ते ने धरने प्रदर्शन कर रहे थोड़े ते परचे दर्ज हो रहे खिच तू हो रही है लड़ाइयां हो रही ने अजिहे मौके दे उत्ते जदों पूरा मुल्क किरिया पिया अजिही नौबत बन क्यों रही है। सर जी गल इदां हैगी है सरकार दा एक छोटा जिहा मीन सरकार मीन के गौरमेंट जी गौरमेंट करे गौर करे मिनट मिनट के उपर उसनूं आपां कहिंदे गौर मिनट ये बहुत पुराना फिगर हैगा हुण सरकार कहती सानू नहीं पता सीगा मैं इस चीज़ के उदे च नहीं हैगा कि ना पता होए एक दुकानदार नू अपनी चीज़ दुकान का पता हुंदा है कि मेरी दुकान के विच अज ये चीज़ खत्म होगी कल मैं लेके आनी है इसकी डिमांड ज़्यादा निकल रही मैं होर ज़्यादा लेके आनी है होर ज़्यादा निकल रही मैं घर स्टॉक करांगा ये कोई जवाब नहीं हैगा। जितना पैसा सरकारां रैलियां इधर उधर खर्च कर दी ना उतना पैसा अगर ये हैल्थ के उपर थोड़ा सोच लेंदे शायद अज ये दिन ना देखना ठीक है जी उस पासे ना सोचन के कारण तो अगे हुण मेरी बेनती जिहड़ी हैगी दुकानदारां दी हैगी मैं जनाब ने मेरे बारे दस चुके हैगे ना जी सरकार तो बेनती है कि दुकानां दा टाइम वधाया जाए कुछ एक ट्रेड जिहड़े हैगे खुल रहे कुछ नहीं खुल रहे आपां किसे दा विरोध नहीं करदे ये नहीं हैगा कि कोरोना जिहड़ी दुकानां असीं
खोलांगे उन्होंने उपर आएगा और जी खुल रही है उन्होंने उपर नहीं आएगा ऐसी कोई गल नहीं हैगी वो तो एक वायरस है वो किसी भी रास्ते किसी भी ढा सकता है ऐसी कोई गल नहीं हैगी पर सरकार जो लॉजिक दे रही है वर्मा साहब सरकार कह रही है कि जरूरी दुकाना ने यह गैर जरूरी दुकाना जरूरी दुकाना बिना सर नहीं सकता गैर जरूरी दुकाना बिना सर सकता इस करके गैर जरूरी बंद रखो नहीं नहीं एक मिनट एग्जाम्पल तुम अपना दवा मैं मेरा घड़िया का बिजनेस है मोहाली ठीक है जी जी हूँ कहें चलो घड़िया ट्रेड मैं चलो मानता मेरी दुकान अपनी हैगी है मेरे को सैल है ना एक थर्मामीटर किसी बंदे का टैंपरेचर हो जाता है वो सैल कितों लैके आएगा ठीक है ना उसको कोई वेट की प्रॉब्लम आ जाती है उसका सैल अलग होंगे है ठीक है ना बीपी शुगर इस तरह हर ट्रेड के बहुत चीज़ें ट्रेड सारे ही होने चाहिए जिस तरह एक एक स्टेट मिलकर कंट्री बनता है उसी तरीके दे नाल सारी दुकाना खुल के ही एक कमर्शियल सेंटर बनता है ठीक है ना इस वास्ते ये ना कदे सोचो भी ये जरूरी है जरूर, नहीं नहीं ये फिक वाली गल इन्होंने नहीं करनी चाहिए सारे ट्रेड खुलने चाहिए सब नूं टाइम मिलना चाहिए देखो एक ट्रेड दे नाल मेरे अपने बिजनेस का लै लो किराने का लै लो किसी चीज़ का भी लै लो उहदे नाल एक चाह वाले का भी काम चल रहा है एक रिक्शा वाले का भी काम चल रहा है कुलचे छोले भटूरे वाले भी एक बंदा देखा भी रश हैगा उत्थे बैठ के खा लेगा इस दरमियान फोटो कापी भी करा लेगा इस दरमियान कराने मुलाजम भी रखे हुए ईएमआई भी है किश्तां भी है बिजली का बिल भी है हाँ जी तुहानूं होर अच्छी गल दसा मोहाली सत फेस दे है ना मैं रहिंदा उत्थे दी गल हर कस्टमर इतना सियाना और समझदार है ना वो कदे भी इन्नी जल्दी अंदर कट्ठे नहीं होंदे पांच छे अच्छे शहर है अपने वो जे एक बंदा अंदर खड़ा होंदा बाहर खड़े जांदा है असी कई बार कहा है ना एक खड़ा अंदर आ जाओ कहते नहीं पहले ये निकल जाए मैं उस तो बाद आवांगा किड्डी सियाणी गल है कदे भी अज की डेट दे विच चाहे लेडी जेंट्स बच्चा वो भी इतना समझदार है कि मैं अंदर नहीं जाता एक कस्टमर निकलने तो बाद वो बाहर जाता है और 90% तो देखो मास्क लगाई रहे ठीक है जी अच्छा वर्मा साहब हुण थोड़ी डिमांड की है तुसी चाहंदे हो सब कुछ खोल दिता जावे हाँ, या तुसी चाहंदे हो सब कुछ बंद कर दिता जावे सड़ी या तो टोटल ही बंद हो जाए कोई चक्कर नहीं फिर तो वो सारा वास्ते एक है हुण प्रॉब्लम है कुछ ट्रेड खुले कुछ ने दुकाना का टाइम जिहड़ा हैगा ना वो सवेरे 10 कर लो 11 कर लो 11 तो 5 तक का कर लो 6 तक का कर लो ठीक है ना उहदे नाल कस्टमर अज दी डेट दे विच अद्धा अद्धा घंटा गैप आ के आ रहा और जो भी कस्टमर आ रहा वो लैके ही जा रहा पहले की सीगा आए देखिए उधर काम नहीं है चलो कोई चीज़ देख लो टाइम वेस्ट कर दे आज की डेट दे विचों हर एक बंदा कानून तो डरता है पुलिस के हरासमेंट तो डरता है जे मैं डिके चढ़ गया मैं महंगा पेगा वो जो कोई चीज़ लेन आ रहा है ना वाकई ही वो लैके जा रहा है ना तो इस वास्ते टाइम दिता जे सपोज करो ये 3 घंटे टाइम देंगे उधर क्या होगा आपा तापी पै जाएगी अफड़ा दफड़ी पै जाएगी ठीक है जी बीमारी फैलेगी तो इस लोग ज्यादा निकलेंगे आज भी हालात ही बने हुए हैं तो दुकानें बंद रखी हुई हैं पर दुकानदार विरोध प्रदर्शन कर रहे सड़कों पे बैठे हुए ने 100-150 दुकानदार इकट्ठा बैठा हुआ है तुहानू फायदा हो रहा कि नुकसान हो रहा है एक बड़ा सवाल जरूर खड़ा होंगे एक मिनट मैं वापस आना थोड़े को तरलोचन सिंह होरा तो एक ले लिए तरलोचन सिंह जी तुसी लगातार इस पर बड़ी तिखी नज़र रखी हुई है प्रबंधा से खास तौर पर पंजाब सरकार के की प्रबंध ने किवें चल रहा है दवाई कितों आ रही है वैक्सीनेशन कितों आ रही है मैं लगता थोड़े तो वध जानकारी किसी को नहीं होनी मैं थोड़े जरिए समझना चाहना अज पूरे पंजाब की स्थिति की है प्राइवेट भी सरकारी भी किन्ने कु कारगर कदम चुके गए ने या किस मोड़ ते असी खड़े हुए हैं ਅਰਪਿਤ ਜੀ ਪਹਿਲਾਂ ਤਾਂ ਥੋੜ੍ਹਾ ਆਪਾਂ ਦਰਸ਼ਕਾਂ ਨੂੰ ਅੰਕੜੇ ਦੱਸ ਦਈਏ ਕਰੋਨਾ ਦੇ ਪੰਜਾਬ ਵਿੱਚ ਕੀ ਸਥਿਤੀ ਹੈ ਹੁਣ ਤੱਕ ਪੰਜਾਬ ਸਰਕਾਰ ਕੁੱਲ 75 ਲੱਖ ਟੈਸਟ ਕਰ ਚੁੱਕੀ ਹੈ ਕਰੋਨਾ ਦੇ ਔਰ ਇਹਨਾਂ ਵਿੱਚੋਂ 4,07,000 ਦੇ ਕਰੀਬ ਪੋਜ਼ਿਟਿਵ ਆਏ ਨੇ ਔਰ 3,35,000 ਦੇ ਕਰੀਬ ਜਿਹੜੇ ਨੇ ਉਹ ਕਿਓਰ ਹੋ ਗਏ ਨੇ ਠੀਕ ਹੋ ਗਏ ਨੇ ਮੌਤਾਂ ਇਸ ਸਮੇਂ ਦੌਰਾਨ 9,825 ਹੋਈਆਂ ਨੇ ਤੇ ਇਲਾਜ ਅਧੀਨ ਮਰੀਜ਼ ਜਿਹੜੇ ਨੇ 63,007 ਹੈ ਇਹ ਤੇ ਅੰਕੜੇ ਨੇ ਹੁਣ ਇਹਦੇ ਵਿੱਚ ਇੱਕ ਅੰਕੜਾ ਐਡ ਹੋ ਰਿਹਾ ਸੈਕਿੰਡ ਵੇਵ ਆਉਣ ਤੋਂ ਬਾਅਦ ਇਹ ਪਹਿਲੀ ਵੇਵ 'ਚ ਇਹਨੂੰ ਇਹ ਆਪਾਂ ਕਿਤੇ ਡਿਸਕਸ ਨਹੀਂ ਕਰਦੇ ਉਹ ਇਹ ਹੈ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪੋਜ਼ਿਟਿਵ दर बड़ी वध आ रही है सरकार के अंकड़े मुताबिक 14 ज़िलों में पॉजिटिव दर 10% तो वध है 100 में 10 बंदे जिहड़े ने बड़ी फिकर वाली गल है पॉजिटिव निकल रहे ने पर 6 ज़िलों में ये जिहड़ी फिगर है 11% तो वध है ते मोहाली मोहाली जिला बुरी तरह चिंता और डर वाला माहौल बनया इत्थे 25% पॉजिटिव दा रहा 100 च 25 बंदे जिहड़े ने जदों टैस्ट कराउंदे ने ते करोना पॉजिटिव हुंदे भाव 4 पिछे 1 बंदा जिहड़ा है करोना तों पीड़ित है
इस तो अगली गल जिहड़ी सरकार ने कल मन्नी है जी भी 10 तो लैके 30 मरीज रोजाना डेली वेंटीलेटर पे जा रहे ने, उन्हां दी हालत गंभीर हो रही है। और इस वेले ऑक्सीजन ते 8457 मरीज ने पंजाब दे सारे हस्पतालां विच, ते वेंटीलेटर ते दस्या गया 240 मरीज ने। और नाल दी नाल सरकार ने मन्निया है L2 दे जिहड़े मरीजां दे बैड ने 70% ਜਿਹੜੇ ਨੇ ਭਰ ਚੁੱਕੇ ਨੇ, ਤੇ L3 ਦੇ ਜਿਹੜੇ ਮਰੀਜ਼ ਨੇ ਉਹਨਾਂ ਦੇ ਬੈੱਡ ਹਸਪਤਾਲਾਂ ਵਿੱਚ ਜਿਹੜੇ ਨੇ ਉਹ 80% ਦੇ ਕਰੀਬ ਭਰ ਚੁੱਕੇ ਨੇ। ਜੇ ਆਪਾਂ ਆਕਸੀਜਨ ਦੀ ਗੱਲ ਕਰੀਏ, ਆਕਸੀਜਨ ਦਾ ਬੜਾ ਗੰਭੀਰ ਸਿਚੁਏਸ਼ਨ ਬਣੀ ਹੈ। 195 ਮੀਟਰ ਟਨ ਜਿਹੜੀ ਆਕਸੀਜਨ ਹੈ ਇਹ ਸਾਨੂੰ ਹੋਰ ਸਟੇਟਾਂ ਦੇ ਜਿਹੜੇ ਪਲਾਂਟ ਨੇ ਉੱਥੋਂ ਆਉਂਦੀ ਆ, ਖਾਸ ਕਰਕੇ ਬੱਦੀ, ਬੋਕਾਰੋ, ਪਾਣੀਪਤ, ਰੁੜਕੀ, ਦੇਹਰਾਦੂਨ ਜੀ। ਔਰ ਇਹ ਟੈਂਕਰਾਂ ਦੇ ਰਾਹੀਂ ਆਉਂਦੀ ਹੈ। ਇੱਥੋਂ 195 ਮੀਟਰ ਟਨ ਘੱਟੋ ਘੱਟ ਜਿਹੜੀ ਹੈ ਇਹ ਆਕਸੀਜਨ ਆਉਣੀ ਚਾਹੀਦੀ ਹੈ, ਪਰ 140 ਮੀਟਰ ਟਨ ਦੇ ਕਰੀਬ ਮਸਾਂ ਹੀ ਆ ਰਹੀ ਹੈ, ਕਿਉਂਕਿ ਆਕਸੀਜਨ ਦੀ ਘਾਟ ਦੇ ਨਾਲ ਟੈਂਕਰਾਂ ਦੀ ਵੀ ਬਹੁਤ ਵੱਡੀ ਘਾਟ ਜਿਹੜੀ ਪੈ ਗਈ ਹੈ। ਇੱਕ ਹੋਰ ਜਿਹੜਾ ਸੀਰੀਅਸ ਮੁੱਦਾ ਆ ਗਿਆ, ਪਹਿਲਾਂ ਅਸੀਂ ਜ਼ਿਕਰ ਕਰਦੇ ਸੀ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ, ਖਾਸ ਕਰਕੇ ਇਹਨਾਂ 5 ਜ਼ਿਲ੍ਹਿਆਂ ਬਾਰੇ ਬਹੁਤ ਫਿਕਰਮੰਦ ਸੀ ਵੀ ਇੱਥੇ ਕੋਰੋਨਾ ਦੇ ਬਹੁਤ ਵੱਧ ਕੇਸ ਆ ਰਹੇ ਨੇ। ਔਰ ਜਿਹੜੇ ਬੱਚੇ ਸੀ ਬਠਿੰਡਾ, ਹੁਸ਼ਿਆਰਪੁਰ, ਰੋਪੜ, ਸੰਗਰੂਰ, ਫਾਜ਼ਿਲਕਾ, ਖਾਸ ਕਰਕੇ ਮਾਨਸਾ ਜਿੱਥੇ ਬਹੁਤ ਘੱਟ ਕੇਸ ਸੀ, ਉਹਨਾਂ ਜ਼ਿਲ੍ਹਿਆਂ ਵਿੱਚ ਵੀ ਇਹ ਕੋਰੋਨਾ ਬੁਰੀ ਤਰ੍ਹਾਂ ਫੈਲ ਗਿਆ। ਔਰ ਖੁਦ ਸਰਕਾਰ ਨੂੰ ਬੜੀ ਚਿੰਤਾ ਹੈ, ਦਿਹਾਤੀ ਖੇਤਰਾਂ 'ਚ 27% ਟੋਟਲ ਜਿੰਨੇ ਪੋਜ਼ਿਟਿਵ ਕੇਸ ਮਰੀਜ਼ ਨੇ ਉਹਨਾਂ ਦੇ 27% ਸਿਰਫ ਦਿਹਾਤੀ ਖੇਤਰਾਂ 'ਚ ਨੇ, ਪਰ 58% ਟੋਟਲ ਮੌਤਾਂ ਵਿੱਚੋਂ 58% ਮੌਤਾਂ ਜਿਹੜੀਆਂ ਪਿੰਡਾਂ 'ਚ ਦਿਹਾਤੀ ਖੇਤਰਾਂ 'ਚ ਹੋ ਰਹੀਆਂ, ਜਿਹਨੂੰ ਇਹ ਕਿਹਾ ਜਾ ਰਿਹਾ ਵੀ ਦਿਹਾਤੀ ਖੇਤਰਾਂ ਵਿੱਚ ਦੋ ਕਾਰਨ ਨੇ। ਇੱਕ ਤਾਂ ਸਿਹਤ ਸਹੂਲਤਾਂ ਉਨੀਆਂ ਨਹੀਂ ਹੈਗੀਆਂ, ਦੂਸਰਾ ਲੋਕ ਅਵੇਅਰ ਨਹੀਂ ਗੇ, ਲੋਕ ਇਹ ਵਹਿਮਾਂ ਭਰਮਾਂ 'ਚ, ਜਾਂ ਲੋਕ ਇਹ ਕਹਿੰਦੇ ਨੇ ਇਹ ਤਾਂ ਐਵੇਂ ਬਕਵਾਸ ਹੈ ਜੀ, ਕਰੋਨਾ ਤਾਂ ਹੈ ਹੀ ਨਹੀਂ। ਸਭ ਤੋਂ ਸੀਰੀਅਸ ਮੁੱਦਾ ਇਹ ਬਣਿਆ ਹੈ ਕਿ ਪਿੰਡਾਂ ਵਿੱਚ ਦਿਹਾਤੀ ਖੇਤਰਾਂ ਵਿੱਚ ਜਿਹੜਾ ਕਰੋਨਾ ਫੈਲ ਰਿਹਾ ਉਹਨੂੰ ਕਿਵੇਂ ਰੋਕਿਆ ਜਾਵੇ, ਸੋ ਮੁੱਖ ਤੌਰ 'ਤੇ ਇਹ ਗੱਲ ਆ। ਔਰ ਸਰਕਾਰ, ਜਿੱਥੋਂ ਤੱਕ ਵੈਂਟੀਲੇਟਰਾਂ ਦੀ ਗੱਲ ਹੈ, ਸਰਕਾਰ ਮੁਤਾਬਕ 326 ICU ਦੇ ਬੈੱਡ ਅੱਜ ਵੀ ਖਾਲੀ ਨੇ, ਭਾਵੇਂ ਬੜਾ ਰੌਲਾ ਪੈ ਰਿਹਾ ਵੀ ਵੈਂਟੀਲੇਟਰ ਜਿਹੜੇ ਨੇ ਕਦੀ ਪ੍ਰਾਈਵੇਟ ਹਸਪਤਾਲਾਂ 'ਚ ਦਿੱਤੇ ਜਾਂਦੇ ਆ, ਫਿਰ ਖਬਰ ਲੱਗਦੀ ਵਾਪਸ ਲੈ ਜਾਂਦੇ ਨੇ, ਫਿਰ ਕਿਹਾ ਜਾਂਦਾ ਵੀ ਸਾਡੇ ਕੋਲ ਆਪਰੇਟਰ ਹੀ ਨਹੀਂ ਗਏ, ਮੁਲਾਜ਼ਮ ਹੀ ਨਹੀਂ ਚਲਾਉਣ ਵਾਲੇ। ਇਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਜਿਹੜੇ ਅੰਕੜੇ ਨੇ ਉਹ ਬੜੇ ਚਿੰਤਾ ਵਾਲੇ ਨੇ, ਜਿਵੇਂ ਤੁਸੀਂ ਦੱਸਦੇ L2 ਦੇ 70% ਬੈੱਡ ਭਰ ਚੁੱਕੇ ਨੇ ਪੰਜਾਬ ਸਰਕਾਰ ਦੇ ਮੁਤਾਬਕ, ਸਰਕਾਰੀ ਬੈੱਡਾਂ ਦੀ ਗੱਲ ਕਰ ਰਹੇ ਹਾਂ। L3 ਦੇ 80% ਬੈੱਡ ਜਿਹੜੇ ਨੇ ਉਹ ਭਰ ਚੁੱਕੇ ਨੇ, ਔਰ ਤੁਹਾਨੂੰ ਇਹ ਜਾਣ ਕੇ ਹੈਰਾਨਗੀ ਹੋਏਗੀ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਪ੍ਰਾਈਵੇਟ ਹਸਪਤਾਲ ਨੇ ਉਹਦੇ ਵਿੱਚ ਇੱਕ ਵੀ ਬੈੱਡ ਅਵੇਲੇਬਲ ਨਹੀਂ ਹੈ, ਭਾਵੇਂ ਉਹ L2 ਹੋਵੇ, L3 ਹੋਵੇ, ਸਾਰੇ ਦੇ ਸਾਰੇ ਬੈੱਡ ਜਿਹੜੇ ਨੇ ਉਹ ਭਰ ਚੁੱਕੇ ਨੇ। ਅਜਿਹੇ ਦੇ ਵਿੱਚ ਇੱਕ ਫਿਕਰ ਚਿੰਤਾ ਵਾਲੀ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ ਕਿ ਹੁਣ ਜੇਕਰ ਕੇਸਿਸ ਵੱਧਦੇ ਨੇ ਤਾਂ ਹੋਏਗਾ ਕੀ। ਇਸੇ ਲਈ ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਇੱਕ ਉਪਰਾਲਾ ਕੀਤਾ, ਅੱਜ ਆਲਮਗੀਰ ਗੁਰਦੁਆਰਾ ਸਾਹਿਬ ਦੇ ਵਿੱਚ ਆਰਜ਼ੀ ਤੌਰ 'ਤੇ ਹਸਪਤਾਲ ਬਣਾਇਆ। ਡਾਕਟਰ AP ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਡਾਕਟਰ ਸਾਹਿਬ, ਇਹ ਜਿਹੜੀ ਇੱਕ ਸ਼ੁਰੂਆਤ ਕੀਤੀ ਹੈ ਬੜੀ ਚੰਗੀ ਸ਼ੁਰੂਆਤ ਹੈਗੀ ਹੈ, ਕਿਉਂਕਿ ਇਹ ਲੜਾਈ ਸਿਰਫ ਸਰਕਾਰਾਂ ਨਹੀਂ ਲੜ ਸਕਦੀਆਂ, ਜਥੇਬੰਦੀਆਂ ਨੂੰ ਅੱਗੇ ਆਉਣਾ ਪਏਗਾ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਈ ਹੈ। ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਇਸ ਹਸਪੀਟਲ ਬਾਰੇ। ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ। ਇਸ ਤਰ੍ਹਾਂ ਕਿ ਇਹਦੇ ਵਿੱਚ ਪਹਿਲੇ ਤਾਂ ਥੋੜ੍ਹਾ ਜਿਹਾ ਮੈਂ ਐਡ ਅਪ ਕਰਨਾ ਚਾਹਾਂਗਾ ਕਿ ਜਿਹੜਾ ਸਰ ਨੇ ਪਹਿਲੇ ਵੀ ਕਿਹਾ ਕਿ ਸੈਂਟਰ ਗਵਰਨਮੈਂਟ ਅਤੇ ਗਵਰਨਮੈਂਟ ਦੀ ਆਪਸ 'ਚ ਕੋਆਰਡੀਨੇਸ਼ਨ ਨਹੀਂ ਹੈ, ਪਰ ਥਰਡ ਇਹ ਹੈ ਕਿ ਪਬਲਿਕ ਦੀ ਵੀ ਕੋਆਰਡੀਨੇਸ਼ਨ ਨਹੀਂ ਹੈ, ਕਿ ਪਬਲਿਕ, ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ, ਡਿਸਟ੍ਰਿਕਟ ਗਵਰਨਮੈਂਟ ਸਾਰਿਆਂ ਨੂੰ ਕੋਆਰਡੀਨੇਟ ਇਕੱਠੇ ਕਰਨਾ ਪਏਗਾ, ਫਿਰ ਇੱਕ ਦੂਜੇ ਦੇ ਨਾਲ ਜੁੜ ਕੇ ਚੱਲਣਗੇ ਅਤੇ ਤਾਂ ਇਹ ਮਸਲੇ ਦਾ ਹੱਲ ਹੋ ਸਕਦਾ। ਕਿਉਂਕਿ ਸਭ ਤੋਂ ਵੱਧ ਤਾਂ ਪਬਲਿਕ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੈ, ਦਿਹਾਤੀ ਪਬਲਿਕ, ਕਿ ਸਾਨੂੰ ਕਰੋਨਾ ਹੈ ਵੀ ਇਹ ਕਿ ਨਹੀਂ ਹੈਗਾ। ਉਹ ਇਸ ਚੀਜ਼ ਨੂੰ ਨਹੀਂ ਮੰਨਦੇ ਕਿ ਕਰੋਨਾ ਕੋਈ ਚੀਜ਼ ਵੀ ਹੈ, ਉਹ ਮਜ਼ਾਕ ਉਡਾਉਂਦੇ ਨੇ। ਹੁਣ ਸਾਡੇ ਕੋਈ ਇੱਕ ਪੇਸ਼ੈਂਟ ਹੈ, ਉਹ ਕਹਿ ਰਹੇ ਉਹਦੇ ਅਟੈਂਡੈਂਟ ਕਿ ਇਹ ਮਾਸਕ ਲਗਾਇਆ ਹੋਇਆ ਸੀ ਅਤੇ ਅਸੀਂ ਇਹਦਾ ਨਾ ਹੀ ਕਰੋਨਾ ਪਾ ਦਿੱਤਾ, ਜਿਹੜਾ ਘਰ ਦੇ ਵਿੱਚੋਂ ਜਿਹੜਾ ਥੋੜ੍ਹਾ ਜਿਹਾ ਮਾਸਕ ਲਗਾ ਕੇ ਰੱਖ ਰਿਹਾ ਸੀ। ਹੁਣ ਮੈਂ ਤੁਹਾਨੂੰ ਦੂਸਰੀ ਗੱਲ 'ਤੇ ਆਵਾਂਗਾ, ਜਿਹੜਾ ਅਸੀਂ ਆਲਮਗੀਰ ਸਾਹਿਬ ਅਸੀਂ ਇੱਕ
सैटेलाइट सेंटर कोरोना के पेशेंट्स वास्ते शुरू किया। हुण इत्थे असी ऑक्सीजन दे जिहड़े कंसनट्रेटर लगाए ने जी 25 बैड्स ते 25 ऑक्सीजन कंसनट्रेटर हाई फ्लो कंसनट्रेटर 10 लीटर वाले लगाए ने। ऑक्सीजन सिलेंडर वाला इशू जिहड़ा वह असी इन्हां नाल सॉल्व करांगे। जिहड़े कंसनट्रेटर ने इन्हां दे विच सानू बार बार ऑक्सीजन सिलेंडर बदलन की लोड़ नहीं पेगी। इत्थे पेशेंट्स असी वह वाले हैंडल करांगे जिवें कोई जिन्हां नूं कोई बैड नहीं मिल रहा, हॉस्पिटल बैड नहीं मिल रहा, बट उन्हां नूं उस वेले ऑक्सीजन की लोड़ है, उन्हां दी 88% सैचुरेशन है या वो विद लो सैचुरेशन घूम रहे ने, बिना ऑक्सीजन तो वो घूम रहे ने, उन्हां दी असी टैंपरेरी फेज उन्हां नूं इत्थे सैटल करांगे, मेडिकेशन देंगे जो उन्हां दी रिक्वायरमेंट है वो असी इत्थे फुलफिल करांगे। प्लस उहदे नाल असी इत्थे उन्हां दा सारा फूड का उन्हां दी डाइटिशियन के थ्रू फूड का इंतजाम करवा दिता, जिहड़े कोई अटेंडेंट वास्ते रुकणगे उन्हां लई सरावां दा इंतजाम करा दिता है किसी अटेंडेंट दे रुकण वास्ते। डॉक्टर साहब ये सब कुछ फ्री ऑफ कॉस्ट रहेगा जी? सब कुछ फ्री ऑफ कॉस्ट है? बिल्कुल ये फ्री ऑफ कॉस्ट होएगा। यदि कॉस्ट सारी SGPC बियर करेगी जी। वाह क्या बात है। यदि कंसंट्रेटर भी जड़े आ रहे ने, 25 कंसंट्रेटर आ गए ने, ते कल 2 दिन तक साढ़े दमदमा साहब भी असी एक सैटअप है, 50 बैड का सैटअप है, उस तो बाद 25 बैड का सैटअप असी एक उत्थे SGPC लगान जा रही है पुलाथ, एक 25 बैड का सैटअप जड़ा वो पटियाले विच लगाया जाएगा जिथे ऑक्सीजन कंसनट्रेटर असी प्रोवाइड करावांगे, हाई फ्लो कंसनट्रेटर 10 लीटर वाले, प्लस नाल उहदे च साडा जिहड़ा SGRD मेडिकल कॉलेज अमृतसर तो सारा स्टाफ ते डॉक्टर जिहड़े ने ओह उत्थों सारे मैं यही गल करना चाह रहा सी डॉक्टर साहब यही गल को पुछण जा रहा सीगा। अक्सर यह हुंदा कि इस आपातापी दे विच असी बना दिंदे आ हॉस्पिटल्स या आरजी तौर ते सेंटर बना दिंदे आ, पर सानू इन्हां चीज़ां दे लई वैल एक्यूपाइड सानू सारिया चीज़ा भी चाहिए ने, वैल क्वालिफाइड डॉक्टर स्टाफ भी चाहिए, ये सारिया चीज़ा तुसी उपलब्ध करा पाओगे? एक चीज़ तो सब तो वड्डी है जी इन्फ्रा है कि ऑक्सीजन सिलेंडर ना साढ़े असी जो सिस्टम ना चल रहे हैं कि सानू बार बार कोई रीफिलिंग की लोड़ नहीं। ऑक्सीजन कंसनट्रेटर ने असी प्लग इन करना है, इलैक्ट्रिसिटी चाहिए है, इलैक्ट्रिसिटी प्लग इन करनी है, ऑक्सीजन एयर तो ही जनरेट हो के असी 10 लीटर तक का फ्लो जरा असी पेशेंट नू दे सकते हैं। हुण जिवें एक पेशेंट साढ़े को हुणे ही असी अज शुरुआत की है तो इतने पहुँच गए ने, उन्होंने 80% सैचुरेशन सी, असी ऑक्सीजन उन्होंने नाल ही लगा के ही इज़ नाउ 94% तो मेनटेन कर रहे हैं, बट असी उन्होंने नाल दे नाल कहता कि ਤੁਸੀਂ ਇੱਥੇ ਉਹ ਜਿੰਨਾ ਚਿਰ ਅਸੀਂ ਤੁਹਾਡੀ ਕੇਅਰ ਕਰਾਂਗੇ, ਪਰ ਜਿਹੜੀ ਤੁਹਾਨੂੰ ਹੋਸਪਿਟਲ ਬੈੱਡ ਦੀ ਲੋੜ ਹੈ ਉਹ ਜਦੋਂ ਤੱਕ ਤੁਸੀਂ ਐਟ ਦਾ ਅਰਲੀਅਸਟ ਇੰਤਜ਼ਾਮ ਕਰੋ ਤੇ ਹੋਸਪਿਟਲ ਬੈੱਡ ਤੁਹਾਨੂੰ, ਕਿਉਂਕਿ ਲੈਵਲ 3 'ਚ ਪੇਸ਼ੈਂਟ ਜਾ ਰਿਹਾ, ਅਸੀਂ ਇੱਥੇ ਲੈਵਲ 1 ਲੈਵਲ 2 ਤੱਕ ਪੇਸ਼ੈਂਟ ਤੇ ਮੈਨੇਜ ਕਰ ਸਕਦੇ ਹਾਂ ਕੁਛ ਐਕਸਟੈਂਟ ਤੱਕ, ਬਿਲਕੁਲ, ਬਟ ਲੈਵਲ 3 ਪੇਸ਼ੈਂਟ ਜਿਹੜੇ ਉਹ ਹੋਸਪਿਟਲ 'ਚ ਹੀ ਮੈਨੇਜ ਹੋਣਗੇ। ਪਲੱਸ ਡਾਕਟਰਸ ਦਾ ਅਤੇ ਅਸੀਂ ਸਟਾਫ ਦੀ ਜਿਹੜੇ ਰੋਸਟਰਸ ਨੇ ਡਿਊਟੀ ਹੈ ਉਹ ਅਸੀਂ ਇੱਥੇ ਕਮੀ ਨਹੀਂ ਆਉਣ ਦੇਣੀ 1% ਵੀ। ਮੈਡੀਸਨ ਦੀ ਕਮੀ, ਅਸੀਂ PPE ਕਿੱਟ, ਅਸੀਂ 1000 ਕਿੱਟ, 1000 N95 ਮਾਸਕ, ਅਸੀਂ ਸਾਰਾ ਕੁਛ ਇੱਥੇ ਇੱਕ ਵਾਰੀ ਸਟਾਕ ਕਰ ਦਿੱਤਾ। ਉਸ ਤੋਂ ਬਾਅਦ ਨਾਲੋ ਨਾਲ ਜਦੋਂ ਵੀ ਇਹ ਖਤਮ ਹੋਏਗਾ ਅਸੀਂ ਨਾਲੋ ਨਾਲ ਇੱਥੇ ਸਪਲਾਈ ਸਾਡੀ ਕੰਟੀਨਿਊ ਰਹੇਗੀ। ਇਹਦੇ ਵਿੱਚ ਅਸੀਂ ਇਨਫਰਾ ਐਂਡ ਡਾਕਟਰਸ ਐਂਡ ਸਟਾਫ ਦੀ ਸਾਡੀ ਇੱਥੇ ਪ੍ਰੋਬਲਮ ਨਹੀਂ ਆਏਗੀ। ਚਲੋ ਬਹੁਤ ਵਧੀਆ ਡਾਕਟਰ ਸਾਹਿਬ, ਸਾਡੇ ਨਾਲ ਬਣੇ ਰਹਿਣਾ। ਡਾਕਟਰ ਪੈਰਲਲ ਗਰਗ ਸਾਹਿਬ ਜਿਵੇਂ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਕਿਹਾ, ਡਾਕਟਰ AP ਸਿੰਘ ਹੋਰਾਂ ਨੇ ਵੀ ਕਿਹਾ ਕਿ ਕੋਰੋਨਾ ਦੇ ਨਾਲ ਨਾਲ ਅਫਵਾਹਾਂ ਵੀ ਜਾਨ ਲੈ ਰਹੀਆਂ ਨੇ, ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋ ਜਾਂਦਾ। ਦੋ ਚੀਜ਼ਾਂ ਸਾਨੂੰ ਸਾਹਮਣੇ ਆ ਰਹੀਆਂ, ਇੱਕ ਤਾਂ ਉਹ ਤਬਕਾ ਜਿਹੜਾ ਇਹ ਮੰਨਣ ਨੂੰ ਹੀ ਤਿਆਰ ਨਹੀਂ ਹੈ ਕਿ ਕੋਰੋਨਾ ਕੁਛ ਹੈਗਾ ਵੀ ਹੈ, ਇੱਕ ਤਬਕਾ ਉਹ ਹੈ ਜਿਹੜਾ ਇਹ ਮੰਨਦਾ ਕਿ ਜੇ ਮੈਨੂੰ ਕੋਰੋਨਾ ਹੋ ਗਿਆ ਤਾਂ ਮੈਂ ਗਿਆ, ਮੈਨੂੰ ਹਸਪਤਾਲ ਦੀ ਜ਼ਰੂਰਤ ਹੈ, ਮੈਨੂੰ ਆਕਸੀਜਨ ਦੀ ਜ਼ਰੂਰਤ ਹੈ, ਮੈਨੂੰ ਵੈਂਟੀਲੇਟਰ ਦੀ ਜ਼ਰੂਰਤ ਹੈ। ਇਹ ਦੋਵੇਂ ਧਿਰਾਂ, ਇਹ ਦੋਵੇਂ ਤਬਕੇ ਹੀ ਖਤਰਨਾਕ ਨੇ, ਜਿਹੜਾ ਮੰਨਦਾ ਨਹੀਂ ਮੰਨਦਾ ਉਹ ਵੀ ਖਤਰਨਾਕ ਹੈ, ਜਿਹੜਾ ਬਹੁਤ ਜ਼ਿਆਦਾ ਮੰਨਦਾ ਉਹ ਵੀ ਖਤਰਨਾਕ ਹੈ। ਬਿਲਕੁਲ ਠੀਕ ਕਿਹਾ ਤੁਸੀਂ ਹਰਪ੍ਰੀਤ ਜੀ, ਜਿਹੜੇ ਪਹਿਲਾਂ ਨਹੀਂ ਮੰਨਦੇ ਉਹ ਨਹੀਂ ਮੰਨਦੇ ਕਿਉਂ ਨਹੀਂ, ਉਹ ਲੋਕ ਆਪ ਨਹੀਂ ਹੈਗੇ, ਉਹਨਾਂ ਨੂੰ ਕੁਛ ਇਹੋ ਜਿਹੇ ਵੈਸਟਡ ਇੰਟਰਸਟ ਨੇ ਜਿਨ੍ਹਾਂ ਨੇ ਭਾਵੇਂ ਵੇਚਣਾ ਤਾਂ ਆਟਾ ਹੋਵੇ ਲੋਕਾਂ 'ਚ ਆਪਦੀ ਭੱਲ ਬਣਾਉਣ ਵਾਸਤੇ, ਵੀ ਕਰੋਨਾ ਤਾਂ ਕੁਛ ਹੈ ਹੀ ਨਹੀਂ ਜੀ, ਇਹ ਤਾਂ ਜ਼ੁਕਾਮ ਦਾ ਵਾਇਰਸ ਹੈ ਜੀ, ਇਹਦੇ ਨਾਲ ਤਾਂ ਕੋਈ ਮੌਤ ਹੁੰਦੀ ਹੋਈ ਨਹੀਂ। ਉਹ ਵੈਸੇ ਕੇਂਦਰ ਨਾਲ ਰਾਜਕਾਰਨੀ ਪਾਰਟੀ ਨਾਲ ਜੁੜੇ ਹੋਏ ਬੰਦੇ ਨੇ, ਇਸ ਕਰਕੇ ਉਹਨਾਂ ਨੂੰ ਕੋਈ ਕੁਛ ਕਹਿ ਨਹੀਂ ਸਕਦਾ, ਪਰ ਉਹ ਹੁਣ ਵੀ ਪ੍ਰਚਾਰ ਕਰ ਰਹੇ ਨੇ, ਵੀਡੀਓ ਦੇਖ ਲਓ, 5-5 ਲੱਖ ਉਹਨਾਂ ਦੀ ਵੀਡੀਓ ਦੇਖ ਰਹੇ ਨੇ ਇਹੀ ਜੀ, ਕਿਉਂਕਿ ਜਦ ਆਪਾਂ ਨੈਗੇਟਿਵ ਖਬਰ ਪਾਓ ਨਾ ਇਹੀ ਜੀ, ਸਰਕਾਰ ਦੇ ਖਿਲਾਫ ਉਹਨੂੰ ਲੋਕ ਫਟਾਫਟ ਹੀ ਦੇਖਦੇ ਨੇ। ਉਹ ਮੈਂ ਕਹਾਂਗਾ ਵੀ ਉਹ ਕਾਤਲ ਨੇ ਇਹਨਾਂ ਲੋਕਾਂ ਦੇ,
ਜਿਹੜੇ ਪੰਜਾਬ ਦੇ ਰੂਰਲ ਏਰੀਏ ਦੇ ਵਿੱਚ ਨੇ। ਮੈਨੂੰ ਅੱਜ ਵੀ ਫੋਨ, ਮੇਰਾ ਆਰਟੀਕਲ ਛਪਿਆ ਸੀ ਅਜੀਤ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ, ਇੱਕ ਹੋਰ ਆਰਟੀਕਲ ਸੀਗਾ ਵੈਕਸੀਨ ਬਾਰੇ ਟ੍ਰਿਬਿਊਨ 'ਚ, ਤਾਂ ਮੈਨੂੰ ਫੋਨ ਆ ਰਹੇ ਨੇ ਉਹਨਾਂ 'ਚ। ਇੱਕ ਫੋਨ ਐਸਾ ਹਮੇਸ਼ਾ ਹੀ ਆਉਂਦਾ ਕਦੇ ਕਿਤੋਂ ਕਦੇ ਕਿਤੋਂ ਕਿ ਜੀ ਕਰੋਨਾ ਤਾਂ ਹੈ ਹੀ ਨਹੀਂ। ਮੈਂ ਕਹਿੰਦਾ ਭਰਾ ਜਦ ਤੱਕ ਆਪਣਾ ਇਹਦੇ 'ਤੇ ਮਤ ਭੇਦ ਹੈ, ਤੂੰ ਕਹਿੰਦਾ ਕਰੋਨਾ ਹੈ ਹੀ ਨਹੀਂ, ਹੁਣ ਮੈਂ ਤੈਨੂੰ ਕਿੱਥੋਂ ਮਨਾ ਲਾਂਗਾ ਫੋਨ 'ਤੇ। ਸੋ ਇੱਕ ਤਾਂ ਉਹ ਬੰਦੇ ਨੇ, ਕੁਛ ਚੰਦ ਬੰਦੇ ਨੇ ਜਿਹੜੇ ਪੂਰੀ ਤਰ੍ਹਾਂ ਅਫਵਾਹ ਫੈਲਾ ਰਹੇ ਨੇ, ਔਰ ਉਹਨਾਂ ਦੇ ਵੈਸਟਰਨ ਇੰਟਰਸਟ ਨੇ, ਉਹ ਆਪਣਾ ਵਪਾਰ ਚਲਾਉਣਾ ਚਾਹੁੰਦੇ ਨੇ। ਇਸ ਕਰਕੇ ਇੱਕ ਤਾਂ ਉਹਨਾਂ ਦੇ ਉੱਤੇ ਨੱਥ ਪਾਉਣ ਦੀ ਲੋੜ ਹੈ, ਕੇਂਦਰ ਸਰਕਾਰ ਨੂੰ ਵੀ, ਇਹਨਾਂ ਨੂੰ ਵੀ, ਉਹ ਤਾਂ ਹਰੇਕ ਨੂੰ ਫੜ ਕੇ ਕੁੱਟਣ ਲੱਗ ਜਾਂਦੇ ਨੇ। ਦੂਜੇ ਪਾਸੇ ਮੈਂ ਲੋਕਾਂ, ਜਿਹੜੇ ਲੋਕ ਇਹ ਕਹਿੰਦੇ ਨੇ, ਇਹ ਜਿਹੜੇ ਕਹਿੰਦੇ ਨੇ ਵੀ ਹੈ ਨਹੀਂ ਕਰੋਨਾ, ਮੈਂ ਉਹਨਾਂ ਵਾਸਤੇ ਕਹਿਣਾ ਉਹ ਤਾਂ ਫਿਗਰ ਹੀ ਦੱਸ ਰਹੀ ਹੈ, ਸਾਡੇ ਸਾਹਮਣੇ ਰੋਜ਼ ਮੌਤਾਂ ਹੋ ਰਹੀਆਂ ਨੇ। ਪਰ ਜਿਹੜੇ ਕਹਿੰਦੇ ਵੀ ਹਾਏ ਮਰ ਗਏ ਜੇ ਕਰੋਨਾ ਹੋ ਗਿਆ, ਗਏ ਜੇ ਹਸਪਤਾਲ ਦਾਖਲ ਹੋ ਗਏ, ਗਏ ਜੇ ਡਾਇਬਟੀਜ਼ ਨਾਲ ਹੈ ਜਾਂ ਬਲੱਡ ਪ੍ਰੈਸ਼ਰ ਹੈ ਜਾਂ ਕਾਲਾ ਪੀ ਲਿਆ ਤਾਂ ਗਏ, ਇਹ ਵੀ ਗਲਤ ਹੈ। ਇਹਦੇ ਨਾਲ ਮੈਂ ਤੁਹਾਨੂੰ ਕਿੰਨੀ ਮਰੀਜ਼ ਠੀਕ ਹੋਏ ਦਿਖਾ ਦਿੰਦਾ। ਸਿਰਫ ਇੰਨਾ ਜ਼ਰੂਰ ਹੈ ਵੀ ਜੇ 50 ਸਾਲ ਤੋਂ ਵੱਧ ਨੇ, ਨਾਲ ਕੋਈ ਕੋਮੋਰਬਿਡਿਟੀ ਹੈ, ਤਾਂ ਮੌਤ ਦੇ ਚਾਂਸ ਵੱਧ ਨੇ। ਇਹ ਨਹੀਂ ਹੈ ਕਿ 100 ਦਾ 100 ਬੰਦੇ ਹੀ ਮਰੂ, 100 ਦੇ ਵਿੱਚ ਉਹਨਾਂ 'ਚੋਂ ਵੀ 75 ਠੀਕ ਹੁੰਦੇ ਨੇ। ਆ ਮੈਂ ਤੁਹਾਡੇ ਸਾਹਮਣੇ ਬੈਠਾ, 73 ਸਾਲ ਦੀ ਮੇਰੀ ਉਮਰ ਹੈ, 2 ਸਟੈਂਟ ਪਏ ਹੋਏ ਨੇ, ਅੱਧਾ ਮੇਰਾ ਹਾਰਟ ਬਿਲਕੁਲ ਕੰਮ ਨਹੀਂ ਕਰਦਾ, ਅਤੇ ਮੈਂ ਕਰੋਨਾ 'ਚ ਠੀਕ ਹੋ ਕੇ ਆਇਆ ਬਿਨਾਂ ਕਿਸੇ ਦਵਾਈ ਦੇ। ਈਵਨ ਆਕਸੀਜਨ ਦੀ ਲੋੜ ਨਹੀਂ ਪਈ ਪਰ ਚਾਂਸ, ਕਿਉਂਕਿ ਮੈਂ ਉਹ ਉਸ ਨਾਲ ਉਲਟਾ ਰੇਟ ਕੀ ਠੀਕ ਕਰਦਾ ਸੀ, 2% 2% ਆਕਸੀਜਨ ਉਲਟਾ ਰੇਟ ਕੇ ਵੱਧ ਜਾਂਦੀ ਹੈ। ਸੋ ਸਾਨੂੰ ਕੀ ਕਰਨਾ ਚਾਹੀਦਾ? ਡਾਕਟਰ ਸਾਹਿਬ ਨੇ ਬੜੇ ਸੋਹਣੇ ਤਰੀਕੇ ਨਾਲ ਐਕਸਪਲੇਨ ਕਰਿਆ। ਇਹਨਾਂ ਨੂੰ ਤਾਂ ਮੈਂ ਇੱਕ ਮੇਰੀ ਸੁਜੈਸ਼ਨ ਹੈ ਵੀ ਅਨੰਦਪੁਰ ਦੇ ਏਰੀਏ ਦੇ ਵਿੱਚ ਬਹੁਤ ਘਾਟ ਹੈ, ਉੱਥੇ ਵੀ ਇੱਕ ਛੋਟਾ 10 ਬੈੱਡ ਦਾ ਚਾਹੇ ਬਣਾਉਣ, ਇਹ ਬਣਾ ਸਕਦੇ ਨੇ ਕਿ ਉੱਥੇ ਜੇ MBBS ਡਾਕਟਰ ਵੀ ਲਾ ਲੈਣ, ਸਿਰਫ ਆਕਸੀਜਨ ਵਾਲੇ ਬੈੱਡ ਬਣਾ ਲੈਣ। ਬਿਲਕੁਲ ਠੀਕ। ਦੂਜਾ ਮੈਂ ਇਹ ਕਹਾਂਗਾ ਸਰਕਾਰ ਨੂੰ, ਸਰਕਾਰ ਕੀ ਕਰਦੀ ਹੈ, ਆਕਸੀਜਨ ਵਾਲਾ ਬੈੱਡ ਉਹ ਬਣਾਉਂਦੀ ਹੈ ਜਿਹੜਾ ਪਿੱਛੋਂ ਮੋਨੀਟਰ ਉਸ ਨਾਲ ਚੱਲੇ। ਆਕਸੀਜਨ ਸਿੰਪਲ ਜਿਹੜੀ ਅਸੀਂ ਆਮ ਦਿੰਦੇ ਆਏ ਹਾਂ, ਮੈਂ ਆਕਸੀਜਨ ਪਤਾ ਨਹੀਂ ਕਿੰਨੀ ਵਾਰੀ ਦਿੱਤੀ ਹੈ, ਮੈਂ ਕਿੰਨਾ ਚਿਰ, ਸਭ ਤੋਂ ਪਹਿਲਾਂ ਵੈਂਟੀਲੇਟਰ ਜੇ ਕਿਸੇ ਨੇ ਪੰਜਾਬ ਚਲਾਇਆ ਤਾਂ ਮੈਂ ਚਲਾਇਆ ਸੀ 1978 ਦੇ ਵਿੱਚ, ਬਰਡਸ ਵੈਂਟੀਲੇਟਰ ਉਹਦਾ ਨਾਂ ਸੀ। ਆਕਸੀਜਨ ਸਿਲੰਡਰ ਦੀ ਲੋੜ ਹੁੰਦੀ ਹੈ ਅਤੇ ਨੱਕ 'ਚ ਨਾਲੀ ਲਾਉਣੀ ਹੈ। ਸਾਡੇ ਕੋਲ ਏਡੀ ਵੱਡੀ ਪੁਖਤਾ ਅਸੀਂ ਬਣਾਇਆ, ਜਿਹੜਾ ਆਪਣਾ 1980 ਤੱਕ ਸਾਡੇ ਕੋਲ ਜਿਹੜੇ ਹਸਪਤਾਲ ਸੀ, 30-30 ਬੈੱਡ ਦੇ 150 ਹਸਪਤਾਲ ਨੇ ਸਾਡੇ ਕੋਲ, ਜਿਹਨੂੰ ਅਸੀਂ ਕਮਿਊਨਿਟੀ ਸੈਂਟਰ ਕਹਿੰਦੇ ਹਾਂ। ਉਹਨਾਂ ਸਾਰਿਆਂ ਦੇ ਵਿੱਚ ਡਾਕਟਰ ਲੱਗੇ ਹੋਏ ਨੇ, ਨਰਸਾਂ ਹੈਗੀਆਂ ਨੇ, ਉੱਥੇ ਆਕਸੀਜਨ ਬੜੀ ਭਲੀ ਭਾਂਤ ਦਿੱਤੀ ਜਾ ਸਕਦੀ ਹੈ, ਪਰ ਅਸੀਂ ਹਰੇਕ ਮਰੀਜ਼ ਨੂੰ ਕਹਿੰਦੇ ਵੀ ਤੂੰ ਡਿਸਟ੍ਰਿਕਟ ਦੇ ਜਾ। ਇੱਦਾਂ ਹੀ ਸਾਡੇ ਕੋਲ 44 ਹਸਪਤਾਲ ਨੇ ਤਹਿਸੀਲਾਂ ਦੇ ਲੈਵਲ ਦੇ, ਜਿੱਥੇ 50 ਤੋਂ ਲੈ ਕੇ 100 ਤੱਕ ਬੈੱਡ ਨੇ। ਅਬੋਹਰ 'ਚ 100 ਨੇ, ਨਾਭੇ 'ਚ 100 ਨੇ, ਮਲੇਰਕੋਟਲੇ 'ਚ 100 ਨੇ, ਜਗਰਾਉਂ 'ਚ 100 ਨੇ, ਖੰਨੇ 'ਚ 100 ਨੇ, ਬਟਾਲੇ 'ਚ 100 ਨੇ, ਅਨੰਦਪੁਰ ਸਾਹਿਬ 'ਚ 100 ਨੇ, 100-100 ਬੈੱਡ ਦੇ ਸਾਡੇ ਕੋਲ ਹਸਪਤਾਲ ਹੈਗੇ ਨੇ ਤਹਿਸੀਲ ਲੈਵਲ 'ਤੇ ਵੀ। ਉਹਨਾਂ ਦੇ ਉੱਤੇ ਵੀ ਆਕਸੀਜਨ ਆਰਾਮ ਨਾਲ ਦਿੱਤੀ ਜਾ ਸਕਦੀ ਹੈ। ਹੁਣ ਜਦ ਮੰਤਰੀ ਜੀ ਸਾਡੇ ਇਹ ਕਹਿੰਦੇ ਨੇ, ਸਿੱਧੂ ਸਾਹਿਬ ਨਾਲ, ਸਾਡੇ ਕੋਲ ਆਕਸੀਜਨ ਬੈੱਡ ਇੰਨੇ ਨੇ, ਉਹਦੇ ਵਿੱਚੋਂ ਮਤਲਬ ਅਸੀਂ ਪੂਰੀ ਵੈਸਟ ਦੀ ਨਕਲ ਮਾਰ ਰਹੇ ਹਾਂ, ਅਤੇ ਵੈਸਟ ਵਾਲਿਆਂ ਦੀ ਤਰ੍ਹਾਂ ਹੀ ਅਸੀਂ ਉਹਨਾਂ ਨੂੰ ਸੁਣ ਕੇ ਆਪਣੀਆਂ ਸੇਵੀਆਂ ਖਾਣ ਦੀ ਬਜਾਏ ਉਹਨਾਂ ਦੇ ਨੂਡਲ ਖਾ ਰਹੇ ਹਾਂ, ਹੈ ਉਹੀ ਗੱਲ। ਸੋ ਇਸ ਕਰਕੇ ਸਾਨੂੰ ਆਕਸੀਜਨ ਬੈੱਡ ਕਹਿਣ ਦੀ ਬਜਾਏ ਵੀ ਇੰਨੇ ਥਾਂ ਦੇ ਉੱਤੇ ਹਸਪਤਾਲਾਂ 'ਚ ਮਰੀਜ਼ ਨੂੰ ਆਕਸੀਜਨ ਲਾਉਣ ਦਾ ਪ੍ਰਬੰਧ ਹੈ, ਪ੍ਰਬੰਧ ਹੈਗਾ ਬਿਲਕੁਲ, ਉਹ ਹਰੇਕ ਬੈੱਡ 'ਚ ਹੀ ਲੱਗ ਸਕਦੀ ਹੈ। ਕੋਈ ਜ਼ਰੂਰੀ ਹੈ ਇਹ ਬੈੱਡ 'ਤੇ ਪਿਆ, ਸਿਲੰਡਰ ਹੀ ਇੱਧਰ ਉੱਧਰ ਕਰਨਾ, ਅਸੀਂ ਲਾਉਂਦੇ ਰਹੇ ਹਾਂ, ਅਸੀਂ ਰਜਿੰਦਰਾ ਹਸਪਤਾਲ 'ਚ ਇਸ ਤਰ੍ਹਾਂ ਕਰਦੇ ਰਹੇ ਹਾਂ। ਸੋ ਉੱਥੇ ਸਿਲੰਡਰ 'ਚ ਇਹਨਾਂ ਦੀ ਲੋੜ ਹੈ ਆਕਸੀਜਨ ਮੁਹੱਈਆ ਕਰਾਉਣ, ਉੱਥੇ 30-30 ਬੈੱਡ ਦੇ ਹਸਪਤਾਲ ਨੇ, ਜਿਹੜੀ ਮਾੜੀ ਮੋਟੀ ਘਾਟ ਹੈ, ਕੋਈ ਟੁੱਟ ਮਰੰਮਤ ਉਹ ਕਰਾ ਦੇਣ, ਉਹਦੇ 'ਚ ਕਹਿ ਦੇਣ ਵੀ ਇੱਥੇ ਕਰਪਸ਼ਨ ਨਹੀਂ ਹੋਣ ਦੇਣੀ, ਪਹਿਲਾਂ ਜੋ ਮਰਜ਼ੀ ਹੋ ਗਿਆ ਇਹ ਚੱਲ ਸਕਦਾ। ਇਹ ਡਾਕਟਰ ਵੀ ਹੈਗੇ ਨੇ ਰੂਰਲ ਏਰੀਏ ਦੇ ਵਿੱਚ, 800 ਡਾਕਟਰ ਇਹਨਾਂ ਕੋਲ ਡਿਸਪੈਂਸਰੀਆਂ ਦੇ ਵਿੱਚ ਹੈ, 500 ਡਾਕਟਰ ਇਹਨਾਂ ਕੋਲ ਬਾਕੀ ਮਿੰਨੀ ਪ੍ਰਾਇਮਰੀ ਹੈਲਥ ਸੈਂਟਰ ਅਤੇ ਕਮਿਊਨਿਟੀ ਹੈਲਥ ਸੈਂਟਰਾਂ 'ਚ। ਜੇ 1300 ਡਾਕਟਰ ਰੂਰਲ ਏਰੀਆ 'ਚ ਹੈਗਾ ਤਾਂ ਫਿਰ ਔਖਾ ਕੀ ਹੈ, 10-10 ਪਿੰਡਾਂ ਨੂੰ ਇੱਕ ਇੱਕ ਡਾਕਟਰ ਆ ਜਾਂਦਾ, 13,000 ਪਿੰਡ ਨੇ ਸਾਰੀ। ਸੋ ਇਹ ਕੋਈ ਔਖਾ ਕੰਮ ਨਹੀਂ ਹੈ। ਸਰਕਾਰ ਦਾ ਕੀ ਹਾਲ ਹੋ ਗਿਆ, ਸਰਕਾਰ ਦਾ ਹਾਲ ਇਹਦੀ ਕੋਈ ਕੋਆਰਡੀਨੇਸ਼ਨ ਨਹੀਂ। ਪਹਿਲੀ ਗੱਲ ਤਾਂ ਮੈਡੀਕਲ ਐਜੂਕੇਸ਼ਨ ਅਤੇ ਹੈਲਥ ਡਿਪਾਰਟਮੈਂਟ 'ਚ ਕੋਈ ਕੋਆਰਡੀਨੇਸ਼ਨ ਨਹੀਂ ਪੰਜਾਬ 'ਚ। ਫਿਰ ਜਿਹੜਾ ਪੰਜਾਬ ਆ ਉਹਦੀ ਸੈਂਟਰ ਨਾਲ ਨਹੀਂ, ਸੈਂਟਰ ਸਾਡੇ ਨਾਲ ਪਹਿਲਾਂ ਹੀ ਵਿਤਕਰਾ ਕਰਦਾ। ਮੈਂ 2-3 ਲਾਈਨਾਂ ਕਹਾਂਗਾ, ਰੌਲਾ ਪਾਇਆ ਗਿਆ ਕਿ ਭਾਰਤ ਸਰਕਾਰ ਕਰੋਨਾ ਪੋਜ਼ਿਟਿਵ ਕੱਢਣ 'ਤੇ 3,00,000 ਰੁਪਈਆ ਦਿੰਦੀ ਹੈ। ਇਹ ਸਾਰਾ ਝੂਠ ਸੀ, ਕਿਸੇ ਨੇ ਇਹਨੂੰ ਕੱਢਿਆ ਨਹੀਂ। ਭਾਰਤ ਸਰਕਾਰ ਨੇ ਪੂਰੇ ਹਿੰਦੁਸਤਾਨ 'ਚ 31,500 ਕਰੋੜ ਸਾਰੀਆਂ ਸਟੇਟਾਂ ਨੂੰ ਦਿੱਤਾ, ਉਹਨਾਂ 'ਚੋਂ 10 ਸਟੇਟਾਂ ਨੂੰ ਦਿੱਤਾ ਇਹਨਾਂ ਨੇ 2,400 ਕਰੋੜ, ਬਾਕੀ ਜਿਹੜਾ 7,500 ਕਰੋੜ ਹੈ ਉਹ 18 ਸਟੇਟਾਂ ਨੂੰ ਦਿੱਤਾ, ਉਹ 'ਚ ਪੰਜਾਬ ਵੀ ਇੱਕ ਹੈ। ਪੰਜਾਬ ਨੂੰ ਕਿੰਨਾ, 40 ਕਰੋੜ ਮਿਲ ਗਿਆ ਹੋਊ, 50 ਕਰੋੜ ਮਿਲ ਗਿਆ ਹੋਊਗਾ। ਬਹੁਤਾ BJP ਰੂਲ ਨੂੰ ਦਿੱਤਾ, ਜਿਹੜਾ ਜ਼ਿਆਦਾ ਅਮਾਊਂਟ ਹੈ, ਚਾਹੇ ਉਹ ਗੁਜਰਾਤ ਹੈ, ਚਾਹੇ ਉਹ ਬਿਹਾਰ ਹੈ, ਚਾਹੇ ਉਹ ਤਾਮਿਲਨਾਡੂ ਹੈ, ਚਾਹੇ ਉਹ ਹਰਿਆਣਾ ਹੈ, ਉਹਨਾਂ ਨੂੰ ਦਿੱਤਾ ਹੋਇਆ ਵੱਡੀਆਂ ਸਟੇਟਾਂ ਨੂੰ, ਜਿਹੜਾ ਕਰਨਾਟਕਾ ਹੈ,
मध्य प्रदेश है, सो महाराष्ट्र मध्य प्रदेश तो घट दिते ने, मध्य प्रदेश 3712 करोड़ दिता है ते महाराष्ट्र 3600 करोड़ दिता है। इसे तरह ही जे मैं दूजी गल करा जिहड़ा होर फंड सैंक्शन करे हरियाणे नूं साढ़े नौ ज्यादा करे ने, हरियाणे नूं 75.5 करोड़ करिया, सानू 71.5 करोड़ करिया, दूजी किस्त दा वी हाल करिया। सो साडे पंजाब नाल वितकरा भी हो रहा, सारिआं नूं लड़ना पऊगा। डोजा जिहड़ियां वैक्सीनेशन दीआं डोजा ने, जे प्रति करोड़ 1 करोड़ की आबादी पिछे इहदे च कोई फर्क नहीं ना होना चाहिए, डोज तो सब दे लगनी है। पंजाब नूं दित्तियां ने 10,12,00,000 ते 15,000 डोज प्रति करोड़ आबादी, हरियाणे नूं दित्तियां ने 15,00,000 ते 36,000 ते प्रति जिहड़ा हैगा लद्दाख उहनूं दित्तियां ने 72,00,000 प्रति करोड़, जिहड़ा हैगा उत्तराखंड उहनूं दित्तियां ने 18,67,000 प्रति करोड़, जे हिमाचल देखना है तां उहनूं दित्तियां ने 18,00,000 ते 27,000 प्रति करोड़। सो सारियां स्टेटां जिहड़ियां साडे आले दुआले ने उहनां नूं साडे नाल वध डोजां दित्तियां ने। जे हुण डोजां वापस साडे कोल हैगियां 5,358 डोजां हुण, ते जिहड़ी इक होर स्टेट है उत्तराखंड उहदी आबादी साडे नाल तीजा हिस्सा तकरीबन 40% आबादी उहनां नूं साडे तों वध दित्तियां है, उहदे च आबादी वी सरकार ने चार्ट च दित्ती होई है, ते उस नूं उहदे कोल हैगियां 5,595, पर उहनूं 3,25,00,000 डोज हुण भेजी है नवीं, सानूं 3,45,00,000 भेजी है। सो सानूं दो गल्लां दे उत्ते, आ वेंटीलेटर दी तुसीं गल कर रहे सी, वेंटीलेटर 200 भेजा भारत सरकार ने खरीद के, उहदे विच ना ह्यूमिडिफायर सी ना फ्लोमीटर सी, ऑक्सीजन दा पता ही नहीं लगदा सी किन्नी ऑक्सीजन गई है, घट जाती है कि वध जाती है, ते ओही जी ओही जा फ्लो मीटर ओही ओझे ना तां कहिंदे पट्ठ सोना जिहड़ा कन्नां नूं खावे, ओहदे नालों तां असीं बिना ओही जे वेंटीलेटरां दे चंगे सी, ब्याह च वीजा देखा पता सरकार ने माड़े लै के। सो इस करके जिहड़े वेंटीलेटर चार चलदे वी सी ओह वी पंजाब सरकार चला नहीं रही क्योंकि अटेंडेंट नहीं है, चलाण वाले बंदे नहीं है। बड़े सारे गर्ग साहब असीं खबरां च लईआं, रोपड़ दे विच SPS ओबराए साहब ने 4 वेंटीलेटर दान दे विच दित्ते, कल मेरे नाल लाइव सी, कहिंदे असीं 25 वेंटीलेटर दित्ते सीगे पूरे पंजाब दे विच, ते ओह कहिंदे मैनूं हुण रिपोर्ट मैं पता कराई है 25 दे विचों 20 वेंटीलेटर चल ही नहीं रहे, सब कुछ मुहैया कराया तां वी नहीं चल रहे क्योंकि कहिंदे अटेंडेंट नहीं है चलाण वाले। इह हालात ने भी असीं खाली सरकारां दे विच तालमेल दी कमी। हाँ गर्ग साहब, नहीं इहदा मैं जवाब भी दिंदा, इहदा मैं जवाब भी दिंदा। 2010 तों लै के अज तक 125 पोस्ट एनेस्थेटिस्ट दी खाली पई है, जिन्हें इहदी ट्रेनिंग देनी सी वेंटीलेटर दी, बेहोशी महकमे वाले दिंदे ने, उह क्यों नहीं आ रहे डाक्टर? पिछलियां सरकारां ने जोर लाया, इन्हां ने लाया क्योंकि उन्होंने MBBS वाली तनखाह दे रहे ने, उहदी तनखाह क्यों नहीं भी भाई थोनू स्पेशलिस्टां नू तनखाह देवांगे जिन्नी बनदी है सेंटर च, जो सेंटर ग्रेड दिंदा उन्ना तां दे दो, उह नहीं आ रहे। उहनू आपदे क्लास सैटर नालों 20,000 रुपया महीना घट मिल रहा, उह कहिंदा मैं कदे वास्ते जाणा, मैं एवें इन्हां तों जुत्तियां खाणियां ने। कोई ब्यूरोक्रेट ने अज तक प्रपोजल नहीं पेश करी, सब दे उत्ते लिख के गया होया भी तुसीं गलती कर रहे हो, ये थोनू बंदे नहीं मिलने। और सारिया सरकारों के और मैं यह कहने चाह रहा पोलीटिकली, किसी सरकार ने ना नहीं करना सी, बंदे नू लगता हाँ जी जे MBBS की तनखाह इन्नी है तो फिर MD की तो ज्यादा होनी ही चाहिए ना, थोड़ी बहुत बिल्कुल जे स्पेशलिस्ट है तो इस करके साडे ब्यूरोक्रेट भी खराब करते हैं, साडे टेक्निकल मैन पावर भी खराब कर दी है। इदू अगली गल लास्ट गल मैं जी कहनी चाहना, वेंटीलेटर चलाउण वास्ते असीं आपदी टैक्नीशियन ट्रेन करदे सी, ओह वी एनेस्थीसिया वाले ने ट्रेन करदे ने, क्योंकि ओह ऑक्सीजन किवें फ्लो करनी है, किवें वेंटीलेटर चलना है, किवें उहनूं वीन ऑफ करना है, सारा एनेस्थीसिया वालां दा कम है। उहनां ने ट्रेन करने सी, ओह बंदे है नहीं, ते जिन्ने क हैगे सी उहनां राहीं असीं हुण जिवें डॉक्टर AP सिंह ने राइटली कहा कि जी उत्थों उत्थों ट्रेन्ड मैन पावर है साडी SGRD दे विच, और SGRD दे रिजल्ट भी चंगे आ रहे ने, मरीजां दे भी पढ़ाई दे भी। सो इस करके जिहड़ी एनेस्थीसिया दी ट्रेन्ड मैन पावर तिन्नां मैडिकल ਕਾਲਜਾਂ 'ਚ ਹੈਗੀ ਹੈ, ਕੋਈ ਦੋਰਾ ਹੀ ਨਹੀਂ ਹੈ, ਪਟਿਆਲੇ ਵੀ ਹੈਗੀ ਹੈ, ਅੰਮ੍ਰਿਤਸਰ ਵੀ ਹੈਗੀ ਹੈ, ਫਰੀਦਕੋਟ ਵੀ ਹੈਗੀ ਹੈ, ਪਰ ਅਸੀਂ ਉਹਦੇ ਰਾਹੀਂ ਪਹਿਲੀ ਗੱਲ ਤਾਂ ਇਹ ਕਹਿਣਾ ਕਿ ਵੈਂਟੀਲੇਟਰ ਹਰ ਜ਼ਿਲ੍ਹੇ 'ਚ ਹੋਵੇ, ਮੈਨੂੰ ਇਹ ਗਲਤ ਲੱਗਦਾ, ਕਿਉਂਕਿ ਅਸੀਂ ਆਪਦੀ ਮੈਨ ਪਾਵਰ ਨੂੰ ਕਿਉਂ ਵੰਡੀਏ ਜਿਹੜੇ ਜ਼ਿਲ੍ਹੇ 'ਤੇ 2 ਘੰਟੇ ਦੇ ਵਿੱਚ ਜਿੱਥੋਂ ਮਰਜ਼ੀ ਮਰੀਜ਼ ਨੂੰ ਅਸੀਂ ਜਾਂ ਪਟਿਆਲਾ ਜਾਂ ਅੰਮ੍ਰਿਤਸਰ 2-2.5 ਘੰਟੇ 'ਚ ਜਾਂ ਫਰੀਦਕੋਟ ਪਹੁੰਚਾ ਸਕਦੇ ਹਾਂ। ਉੱਥੇ ਸਾਡੇ ਕੋਲ ਪਟਿਆਲਾ ਅੰਮ੍ਰਿਤਸਰ 'ਚ 1100-1100 ਬੈੱਡ ਦਾ ਹਸਪਤਾਲ ਹੈ, ਉੱਥੇ 500 ਬੈੱਡ ਤੁਸੀਂ ਵੈਂਟੀਲੇਟਰ ਵਾਲਾ ਬਣਾ ਦਿਓ, 100 ਬੈੱਡ ਵੈਂਟੀਲੇਟਰ ਵਾਲਾ ਬਣਾਉਣਾ ਕੀ ਔਖਾ ਹੈ? ਉਹਨੂੰ ਇੱਕ ਵੈਂਟੀਲੇਟਰ ਚੱਲਦਿਆਂ ਨੂੰ ਐਂ ਨਹੀਂ ਵੀ ਹਰੇਕ ਦੇ ਉੱਤੇ ਇੱਕ ਬੰਦਾ ਚਾਹੀਦਾ, ਵੈਂਟੀਲੇਟਰ ਚੱਲਦਾ ਉਹਦੇ ਸੁਪਰਵਾਈਜ਼ ਕਰਨਾ ਉਹਨੇ, ਐਨੈਸਥੈਟਿਸਟ ਨੇ ਉਹਦੀ ਰਾਊਂਡ ਦੀ ਕਲੋਕ ਡਿਊਟੀ ਲਾ ਦਿਓ, 6-6 ਘੰਟੇ ਦੀ ਡਿਊਟੀ ਵੰਡ ਦਿਓ, ਇਹ ਸਾਰੇ ਦਾ ਸਾਰਾ ਕੰਮ ਹੈ ਜਿਹੜਾ ਟੋਟਲ ਮਿਸਮੈਨੇਜਮੈਂਟ ਲਗਾਤਾਰ ਅਸੀਂ ਕਹਿ ਰਹੇ ਹਾਂ, ਇੱਥੋਂ ਤੱਕ ਕਿ ਜਿਹੜੇ ਸਾਡੇ
ਉਹਨੇ ਐਡਵਾਈਜ਼ਰ ਨੇ ਉਹ ਪਿਛਲੀ ਸਰਕਾਰ ਚ ਵੀ ਉਹੀ ਸੀ ਹੁਣ ਵੀ ਉਹੀ ਨੇ ਉਹ ਹੈਗੇ ਨੇ ਜਿਹੜੇ ਉਹ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲੱਗੇ ਹੋਏ ਨੇ ਉਹ ਜੋ ਕਹਿੰਦੇ ਨੇ ਸਰਕਾਰ ਉਹ ਕਰੀ ਜਾਂਦੀ ਹੈ ਉਹ ਉਲਟੀ ਐਡਵਾਈਸ ਦਿੰਦੇ ਨੇ ਮੈਂ ਕਹਿਣ ਨੂੰ ਚਾਹ ਰਿਹਾ ਇੱਥੋਂ ਤੱਕ ਕਿ ਬੜੇ ਸਾਰੇ ਵੈਂਟੀਲੇਟਰ ਪ੍ਰਾਈਵੇਟ ਹਸਪਤਾਲਾਂ ਨੂੰ ਦੇ ਦਿੱਤੇ ਗਏ ਸੀਗੇ ਇਹ ਕਹਿ ਕੇ ਕਿ ਸਾਡੇ ਕੋਲ ਵੈਂਟੀਲੇਟਰ ਚਲਾਉਣ ਵਾਲਾ ਨਹੀਂ ਹੈ ਜਦੋਂ ਅਸੀਂ ਖਬਰ ਚਲਾਈ ਤਾਂ ਜਾ ਕੇ ਉਹ ਵੈਂਟੀਲੇਟਰ ਵਾਪਸ ਆਏ ਨੇ ਕਿਉਂਕਿ ਸਵਾਲ ਬੜੇ ਖੜੇ ਹੁੰਦੇ ਨੇ ਵਰਮਾ ਸਾਹਿਬ ਇੱਕ ਗੱਲ ਹੋਰ ਵਪਾਰੀ ਜਗਤ ਇਸ ਗੱਲ ਤੋਂ ਵੀ ਬੜਾ ਦੁਖੀ ਹੈ ਕਿ ਪਲ ਪਲ ਦੇ ਵਿੱਚ ਹਦਾਇਤਾਂ ਬਦਲੀਆਂ ਜਾਂਦੀਆਂ ਨੇ ਦੇਖੋ ਇੱਕ ਦਿਨ ਹਦਾਇਤ ਦਿੱਤੀ ਜਾਂਦੀ ਆਹ ਚੀਜ਼ ਖੋਲ ਸਕਦੇ ਹੋ ਦੂਜੇ ਦਿਨ ਆਹ ਚੀਜ਼ ਅੱਜ ਇੰਨੇ ਭੰਬਲ ਭੂਸੇ ਦੇ ਵਿੱਚ ਦੁਕਾਨਦਾਰ ਨੇ ਸਾਨੂੰ ਬੜੀਆਂ ਸਾਰੀਆਂ ਫੀਡਬੈਕ ਦੇ ਵਿੱਚ ਇਹ ਮੇਲਾਂ ਆਉਂਦੀਆਂ ਨੇ ਕਿ ਸਾਨੂੰ ਸਮਝਾਓ ਜੀ ਅਸੀਂ ਦੁਕਾਨ ਖੋਲ ਸਕਦੇ ਹਾਂ ਕਿ ਨਹੀਂ ਖੋਲ ਸਕਦੇ ਇਹ ਵੀ ਰੌਲਾ ਹੈਗਾ ਥੋੜ੍ਹਾ ਜਿਹਾ ਇਹ ਤੁਸੀਂ ਆਪ ਦੇਖਿਆ ਹੋਣਾ ਜਿਤਨੇ ਚੈਨਲ ਉਤਨੇ ਨਿਊਜ਼ਾਂ ਅਲੱਗ ਅਲੱਗ ਇਹੀ ਸਮਝ ਨਹੀਂ ਆਉਂਦਾ ਹੈਗਾ ਬਠਿੰਡੇ ਦੀ ਨਿਊਜ਼ ਕੁਛ ਹੈਗੀ ਆ ਪੰਜਾਬ ਤਾਂ ਇੱਕ ਹੈ ਜਿਸ ਪੰਜਾਬ ਸਾਰਾ ਇੱਕ ਹੈ ਸਾਰੇ ਜ਼ਿਲ੍ਹੇ ਇੱਕ ਹੈ ਬਠਿੰਡੇ ਦੇ ਡੀਸੀ ਨੇ ਕਹਿਤਾ ਆਹ ਖੋਲ ਦਿਓ ਆਹ ਖੋਲ ਲੁਧਿਆਣੇ ਦੇ ਨੇ ਆਹ ਕਹਿਤਾ ਪਟਿਆਲੇ ਦੇ ਨੇ ਆਹ ਕਹਿਤਾ ਠੀਕ ਹੈ ਜੀ ਉਸ ਤੋਂ ਬਾਅਦ ਮੈਨੂੰ ਲੋਕਾਂ ਦੇ ਫੋਨ ਆਉਂਦੇ ਵੀ ਸਵੇਰ ਬਾਰੇ ਕੀ ਮੈਂ ਕਿਹਾ ਵੀ ਸਵੇਰ ਤਾਂ ਬੰਦ ਹੈ ਕੋਈ ਉਹ ਕਹਿੰਦੇ ਯਾਰ ਹੁਣ ਤਾਂ ਆ ਕੇ ਹਟਿਆ ਫਲਾਣੇ ਚੈਨਲ ਤੋਂ ਮੈਂ ਕਿਹਾ ਬੜੀ ਹੈਰਾਨੀ ਦੀ ਗੱਲ ਹੈ ਅਤੇ ਇਸ ਵਾਸਤੇ ਕੋਈ ਵੀ ਜਿਹੜਾ ਚੀਜ਼ ਪਾਸ ਕਰਦੇ ਦੇ ਨਾ ਉਹ ਸਾਰੇ ਸਟੇਟ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਇੱਕ ਸਟੇਟ ਦੇ ਵਿੱਚ ਹੈ ਨਾ ਸਾਰੇ ਜ਼ਿਲ੍ਹਿਆਂ ਇੱਕ ਹੀ ਹੋਣਾ ਚਾਹੀਦਾ ਹਰ ਇੱਕ ਚੈਨਲ ਦੀ ਆਪਣੀ ਆਪਣੀ ਨਿਊਜ਼ ਹੈ ਉਹਦੇ ਨਾਲ ਲੋਕੀ ਕਈ ਵਾਰ ਫਿਰ ਪ੍ਰੋਬਲਮ ਆ ਜਾਂਦੇ ਹੈਗੇ ਅੱਛਾ ਇੱਕ ਗੱਲ ਹੋਰ ਜਿਹੜੀ ਹੈ ਵਰਮਾ ਸਾਹਿਬ ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਬੜਾ ਗੁੱਸਾ ਹੈ ਤੁਹਾਡੇ ਅੰਦਰ ਕਿਉਂਕਿ ਸ਼ਰਾਬ ਦੇ ਠੇਕੇ ਵੀ ਸਰਕਾਰ ਨੇ ਤਾਂ ਉਹਨਾਂ ਨੂੰ ਜ਼ਰੂਰੀ ਕੈਟਾਗਰੀ 'ਚ ਰੱਖਿਆ ਕਿ ਜ਼ਰੂਰੀ ਕੈਟਾਗਰੀ ਹੈ ਇਹ ਤਾਂ ਖੁੱਲ੍ਹੇ ਹੀ ਖੁੱਲ੍ਹੇ ਨੇ ਤੁਹਾਨੂੰ ਇੰਨਾ ਗੁੱਸਾ ਕਿਉਂ ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਦੇਖੋ ਇਹਦੇ ਅੰਦਰੋਂ ਕਿਤੇ ਕਈ ਕਾਰਨ ਵੀ ਹੈਗੇ ਹੈ ਨਾ ਸਾਰੀ ਪਬਲਿਕ ਵੀ ਸਮਝਦੀ ਅਸੀਂ ਸਮਝਦੇ ਤੁਸੀਂ ਵੀ ਸਮਝਦੇ ਹੈਗੇ ਹੈ ਲੋਕਾਂ ਨੂੰ ਸਭ ਨੂੰ ਇਹੀ ਹੈ ਵੀ ਜੇ ਠੇਕਾ ਖੁੱਲ੍ਹ ਸਕਦਾ ਹੈ ਕਰੋਨਾ ਕੋਈ ਇਹ ਤਾਂ ਹੈ ਨਹੀਂ ਵੀ ਠੇਕੇ ਅੱਗੇ ਨਹੀਂ ਘੁੰਮ ਕੇ ਜਾਏਗਾ ਠੇਕੇ ਦੇ ਪਿੱਛੇ ਨੂੰ ਜਾਏਗਾ ਸਾਰੇ ਕੰਮ ਜਦੋਂ ਉੱਥੇ ਹੋ ਸਕਦੇ ਉਹੀ ਚੀਜ਼ਾਂ ਅਗਰ ਮਾਰਕੀਟ ਦੇ ਵਿੱਚ ਨਾ ਸਾਰਿਆਂ ਦਾ ਹੀ ਟਾਈਮ ਇੱਕ ਹੋ ਜਾਏ ਕਿ ਲੋਕਾਂ ਨੂੰ ਸ਼ਿਕਾਇਤ ਰਹੇਗੀ ਨਹੀਂ ਟਾਈਮਿੰਗ ਮਤਲਬ ਕਿ ਉਸ ਪੀਰੀਅਡ ਦੇ ਵਿੱਚ ਸਭ ਕੁਝ ਹੁੰਦਾ ਫਿਰ ਲੋਕਾਂ ਨੂੰ ਉਸ ਕਾਰਨ ਲੋਕੀ ਭੜਕਦੇ ਹੈਗੇ ਹੁਣ ਇੱਕ ਮੋਹਾਲੀ 'ਚ ਹੋਰ ਪ੍ਰੋਬਲਮ ਹੈ ਸਾਨੂੰ ਬਾਹਰ ਤੋਂ ਫੋਨ ਆਉਂਦੇ ਯਾਰ ਮੋਹਾਲੀ ਦੇ ਵਿੱਚ ਜਿੰਨੇ ਮਰੀਜ਼ ਮਰ ਗਏ ਉਹ ਸਾਰੇ ਇਕੱਲੇ ਮੋਹਾਲੀ ਦੇ ਨਹੀਂ ਹੈਗੇ ਬਾਹਰੋਂ ਵੀ ਆਏ ਬਹੁਤ ਸੇ ਲੋਕਾਂ ਦੇ ਵਿੱਚ ਇਹੀ ਇੱਕ ਵਹਿਮ ਹੈਗਾ ਕਿ ਮੋਹਾਲੀ ਹੈ ਨਾ ਪਤਾ ਨਹੀਂ ਕੀ ਚੱਕਰ ਹੈਗਾ ਚੰਡੀਗੜ੍ਹ ਦਾ ਇਤਨਾ ਨਹੀਂ ਹੈਗਾ ਉੱਥੇ ਦਾ ਇਤਨਾ ਨਹੀਂ ਹੈਗਾ ਮੋਹਾਲੀ ਮੈਂ ਅੱਜ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਹੈਗਾ ਜਿਹੜੇ ਮੋਹਾਲੀ ਦੇ ਵਿੱਚ ਇਤਨੇ ਬੰਦਿਆਂ ਦੀ ਡੈਥ ਹੁੰਦੀ ਹੈਗੀ ਹੈ ਇਹ ਸਾਰੇ ਰਲਾ ਮਿਲਾ ਕੇ ਪੰਜਾਬ ਦੀ ਵੀ ਹਰਿਆਣੇ ਦੀ ਵੀ ਹੁਣ ਕੁਛ ਦਿੱਲੀ ਤੋਂ ਵੀ ਆ ਰਹੇ ਹੈਗੇ ਹਿਮਾਚਲ ਦੇ ਵੀ ਤਾਂ ਇਹ ਇਤਨੀ ਡੈਥਾਂ ਹੁੰਦੀ ਹੈਗੀ ਹੈ ਇਹ ਸਾਰੇ ਕੇਵਲ ਇਕੱਲੇ ਮੋਹਾਲੀ ਦੀ ਨਹੀਂ ਹੈਗੀ ਹੈ ਇਸ ਚੀਜ਼ ਦੇ ਉੱਪਰ ਕਿਉਂਕਿ ਇੱਕ ਡਰ ਦਾ ਮਾਹੌਲ ਜਿਹੜਾ ਉਹ ਕ੍ਰੀਏਟ ਹੋ ਜਾਂਦਾ ਕਿ ਪਤਾ ਨਹੀਂ ਮੋਹਾਲੀ ਜਿਹੜਾ ਹੌਟਸਪੌਟ ਬਣ ਗਿਆ ਹਾਂਜੀ ਠੀਕ ਹੈ ਕੁਛ ਕਹਿਣਾ ਚਾਹੁੰਦੇ ਹੋ ਫਿਰ ਮੈਂ ਅੱਗੇ ਵਧਾਂ ਇਸ ਤੋਂ ਬਾਅਦ ਇੱਕ ਹੋਰ ਹੈ ਇੱਕ ਪਬਲਿਕ ਦੇ ਦਿਮਾਗ 'ਚ ਇਹ ਚੀਜ਼ ਵੜ ਗਈ ਔਰ ਗੋਡ ਨੋਜ਼ ਵੀ ਠੀਕ ਹੈ ਕਿਆ ਹੈ ਕਿਆ ਨਹੀਂ ਕਹਿੰਦੇ ਜਿਹਨੇ ਇੱਕ ਵਾਰੀ ਆਪਣਾ ਟੈਸਟ ਕਰਾ ਪੋਜ਼ਿਟਿਵ ਨਿਕਲ ਗਿਆ ਨਾ ਔਰ ਹਸਪੀਟਲ ਐਡਮਿਟ ਹੋ ਗਿਆ ਸਮਝ ਲਓ ਹੋ ਗਿਆ ਠੀਕ ਹੈ ਨਾ ਉਹ ਇਹੀ ਗੱਲ ਜਿਵੇਂ ਡਾਕਟਰ ਗਰਗ ਸਾਹਿਬ ਵੀ ਕਹਿ ਰਹੇ ਸੀਗੇ ਵੀ ਇਹ ਜਿਹੜੇ ਵਹਿਮ ਨੇ ਇਹ ਜ਼ਿਆਦਾ ਜਾਨ ਲੈਂਦੇ ਨੇ ਇਹ ਪੈਨਿਕ ਕ੍ਰੀਏਟ ਕਰਦੇ ਨੇ ਤਰਲੋਚਨ ਸਿੰਘ ਤਰਲੋਚਨ ਸਿੰਘ ਜੀ ਗੱਲ ਜਿਹੜੀ ਹੋਰ ਜਿਹੜੀ ਮੈਂ ਇਹਨਾਂ ਨੂੰ ਵੀ ਪੁੱਛੀ ਹੈ ਵਰਮਾ ਸਾਹਿਬ ਨੂੰ ਵੀ ਸਰਕਾਰ ਦੀ ਕੋਆਰਡੀਨੇਸ਼ਨ ਦੇ ਵਿੱਚ ਤੁਹਾਨੂੰ ਕਿਤੇ ਕੋਈ ਕਮੀ ਨਜ਼ਰ ਨਹੀਂ ਆਉਂਦੀ ਕਿਉਂਕਿ ਇੱਕ ਹਦਾਇਤ ਦਿੱਤੀ ਜਾਂਦੀ ਹੈ ਕੁਝ ਘੰਟੇ ਬਾਅਦ ਹੀ ਹਦਾਇਤ ਦਾ ਰੂਪ ਹੀ ਬਦਲ ਜਾਂਦਾ ਸਾਨੂੰ ਵੀ ਚਾਰ ਚਾਰ ਪੰਜ ਪੰਜ ਵਾਰ ਪੜ੍ਹਨਾ ਪੈਂਦਾ ਵੀ ਇਹ ਹਦਾਇਤ ਦਾ ਮਤਲਬ ਕੀ ਹੈ ਫੋਰ ਐਗਜ਼ਾਮਪਲ ਦੱਸਦਾ ਪਰਸੋਂ ਦੀ ਹਦਾਇਤ ਆਈ ਥੱਲੇ ਲਿਖਿਆ ਹੋਇਆ ਪੈਦਲ ਤੇ ਸਾਈਕਲ ਤੇ ਜਾਣ ਵਾਲਿਆਂ ਨੂੰ ਨਾ ਰੋਕਿਆ ਜਾਵੇ ਬਾਈਕ ਤੇ ਗੱਡੀ ਵਾਲਿਆਂ ਨੂੰ ਈ ਪਾਸ ਜਾਂ ਆਈਡੀ ਪਰੂਫ ਦਿਖਾਉਣਾ ਪਏਗਾ ਇਹਦਾ ਮਤਲਬ ਹਾਲੇ ਤੱਕ ਨਹੀਂ ਸਮਝ ਆ ਸਕਿਆ ਕਿਹੜਾ ਈ ਪਾਸ ਕਿਹੜਾ ਆਈਡੀ ਪਰੂਫ ਕਿਹੜਾ ਦੁਕਾਨਦਾਰ ਨੂੰ ਮਿਲੇਗਾ ਕਿਹੜਾ ਮੋਟਰਸਾਈਕਲ ਤੇ ਕਿਹੜਾ ਗੱਡੀ ਵਾਲਾ ਜਾ ਸਕੇਗਾ ਇੰਨੀ ਕਨਫਿਊਜ਼ਨ ਕਿਉਂ ਕ੍ਰੀਏਟ ਕੀਤੀ ਜਾਂਦੀ ਹੈ ਹਰਪ੍ਰੀਤ ਜੀ ਮੈਂ ਮਹਿਸੂਸ ਕਰਦਾ ਇਹ ਅਸੀਂ 15ਵੇਂ ਮਹੀਨੇ ਦੇ ਦੌਰ ਚੱਲ ਪਏ ਹਾਂ ਕਰੋਨਾ ਦਾ 15 ਮਹੀਨਾ ਸ਼ੁਰੂ ਹੋ ਗਿਆ ਔਰ ਪੰਜਾਬ ਦੀ ਪੰਜਾਬੀ ਮੈਂ ਸਮਝਦਾ ਇਹ ਬਹੁਤ ਵੱਡੀ ਬਦਕਿਸਮਤੀ ਹੈ ਵੀ ਪੰਜਾਬ ਸਰਕਾਰ ਅੱਜ ਤੱਕ ਇਹਦੇ ਸੰਬੰਧ ਵਿੱਚ ਆਪਣਾ ਭਰੋਸਾ ਹੀ ਲੋਕਾਂ ਵਿੱਚ ਪੈਦਾ ਨਹੀਂ ਕਰ ਸਕੀ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਬਿਲਕੁਲ ਸਰਕਾਰ ਕੋਈ ਵੀ ਐਲਾਨ ਕਰਦੀ ਆ ਦੁਕਾਨਦਾਰ ਸੜਕ 'ਤੇ ਆ ਜਾਂਦੇ ਆ ਮੁਲਾਜ਼ਮ ਸੜਕ 'ਤੇ ਆ ਜਾਂਦੇ ਆ ਔਰ ਜਿਵੇਂ ਹੁਣੇ ਇਹਨਾਂ ਦੱਸਿਆ ਆ ਦੁਕਾਨਦਾਰਾਂ ਜਿਹੜੇ ਲੀਡਰ ਨੇ ਵੀ ਇੱਕ ਪ੍ਰਭਾਵ ਚੱਲ ਗਿਆ ਵੀ ਜੇ ਕਰੋਨਾ ਪੋਜ਼ਿਟਿਵ ਆ ਗਿਆ ਤਾਂ ਫਿਰ ਤਾਂ ਬਸ ਮਰ ਗਏ ਖਤਮ ਹੋ ਗਏ ਮੈਂ ਉਦਾਹਰਣ ਦੇਣੀ ਚਾਹੁੰਦਾ ਇੱਕ ਪਾਸੇ ਖੁਦ ਮੁੱਖ ਮੰਤਰੀ ਐਲਾਨ ਕਰਦੇ ਨੇ ਸਾਡੇ ਕੋਲ ਆਕਸੀਜਨ ਹੈ ਨਹੀਂ ਉਹ ਐਲਾਨ ਕਰਦੇ ਨੇ ਵੈਂਟੀਲੇਟਰਾਂ ਦੀ ਘਾਟ ਰਹਿ ਗਈ ਉਹ ਐਲਾਨ ਕਰ ਰਹੇ ਨੇ ਦੱਸ ਰਹੇ ਨੇ ਐਡਾਂ ਦੇ ਕੇ ਵੀ ਸਾਡੇ ਕੋਲ ਬੈੱਡ ਖਤਮ ਹੋ ਗਏ ਦੂਸਰੇ ਪਾਸੇ ਕਹਿੰਦੇ ਟੈਸਟਿੰਗ ਜਿਹੜੀ ਆ ਵੱਧ ਤੋਂ ਵੱਧ ਕੀਤੀ ਜਾਵੇ ਕੱਲ 73,000 ਟੈਸਟ ਹੋਏ ਨੇ ਇੱਕ ਦਿਨ 'ਚ ਔਰ 8,015 ਜਿਹੜੇ ਪੋਜ਼ਿਟਿਵ ਚੋਂ ਮਰੀਜ਼ ਆਏ ਨੇ ਹੁਣ ਤੁਸੀਂ ਹਿਸਾਬ ਲਾਓ ਤੁਹਾਡੇ ਕੋਲ ਬੈੱਡ ਹੈ ਨਹੀਂ ਤੁਹਾਡੇ ਕੋਲ ਆਕਸੀਜਨ ਹੈ ਨਹੀਂ ਤੁਹਾਡੇ ਕੋਲ ਕਹਿੰਦੇ ਤੁਸੀਂ ਕਹਿੰਦੇ ਵੈਂਟੀਲੇਟਰ ਹੈ ਨਹੀਂ
ਤੁਹਾਡੇ ਕੋਲ ਆਕਸੀਮੀਟਰ ਹੈ ਨਹੀਂ, ਤੁਹਾਡੇ ਕੋਲ ਫਤਿਹ ਕਿੱਟਾਂ ਜਿਹੜੀਆਂ ਉਹ ਕਿਤੇ ਗੈਬ ਹੋ ਗਈਆਂ, ਤੁਹਾਡੇ ਕੋਲ ਡਾਕਟਰ ਪੂਰੇ ਨਹੀਂ ਹੈਗੇ। ਤੁਸੀਂ ਕੋਈ ਸਿਸਟਮ ਤੇ ਬਣਾਓ ਨਾ, ਤੁਸੀਂ 73,000 ਟੈਸਟ ਕਰਕੇ 8,000 ਲੋਕਾਂ ਦੇ ਸਿਰ ਤੇ ਡਾਂਗ ਰੱਖਤੀ ਵੀ ਤੂੰ ਪੋਜ਼ਿਟਿਵ ਆ ਗਿਆ। ਇਹ ਕਹਿੰਦੇ ਨੇ ਮੋਨੀਟਰ ਕਰਦੇ, ਇੱਕ ਸੀਐਮ ਸਾਹਿਬ ਨੇ ਕਿਹਾ ਹਰੇਕ ਦੂਜੇ ਦਿਨ ਜਿਹੜੇ ਘਰਾਂ 'ਚ ਆਈਸੋਲੇਟ ਨੇ, ਇਕਾਂਤਵਾਸ ਨੇ, ਡਾਕਟਰਾਂ ਦੀਆਂ ਟੀਮਾਂ ਉੱਥੇ ਜਾਣਗੀਆਂ, ਫੋਨ ਨਹੀਂ ਕਰਨਗੇ। ਪਹਿਲਾਂ ਕਹਿੰਦੇ ਫੋਨ ਕਰਦੇ, ਫੋਨ ਕੋਈ ਨਹੀਂ ਕਰਦਾ, ਟੀਮਾਂ ਉੱਥੇ ਜਾਣਗੀਆਂ, ਕਿਹੜੀ ਟੀਮ ਗਈ ਕਿਹੜੀ ਨਹੀਂ ਗਈ। ਸੋ ਇਹ ਇੰਨੀ ਕੋਆਰਡੀਨੇਸ਼ਨ 'ਚ ਇੰਨੀ ਘਾਟ ਹੈ। ਔਰ ਦੂਸਰੀ ਗੱਲ, ਜਿਵੇਂ ਗਰਗ ਸਾਹਿਬ ਨੇ ਗੱਲ ਕੀਤੀ ਹੈ, ਕਿਉਂ ਨਹੀਂ ਪੰਜਾਬ ਦੇ ਜਿਹੜੇ ਡਾਕਟਰ ਨੇ ਉਹਨਾਂ ਦਾ ਪੈਨਲ ਬਣਾਇਆ ਜਾਂਦਾ? ਪੰਜਾਬ ਦੇ ਡਾਕਟਰ, ਸੈਂਕੜੇ ਡਾਕਟਰ ਨੇ, ਉਹ ਡੇਲੀ ਚੰਡੀਗੜ੍ਹ ਬੈਠਣ, ਲੋਕਾਂ ਨੂੰ ਅਵੇਅਰ ਕਰਨ। ਮੁੱਖ ਮੰਤਰੀ ਜਾਂ ਮੰਤਰੀ ਜਾਂ ਇੱਕ IAS ਅਧਿਕਾਰੀ ਜਿਹੜੇ ਨੇ, ਉਹ ਲੋਕਾਂ ਨੂੰ ਮੈਡੀਕਲ ਤੌਰ ਤੇ ਕਿਵੇਂ ਅਵੇਅਰ ਕਰ ਸਕਦੇ ਆ? ਇਹ ਬਹੁਤ ਵੱਡਾ ਖਲਾਅ ਹੈ। ਔਰ ਦੂਸਰੀ ਗੱਲ, ਵਿਧਾਨ ਸਭਾ ਦੇ ਬਜਟ ਸੈਸ਼ਨ 'ਚ ਅਗਲੇ ਸਾਲ ਚੋਣਾਂ ਨੇ ਵੋਟ ਰਾਜਨੀਤੀ ਨੂੰ ਲੈ ਕੇ ਕਹਿਤਾ, 1,31,00,000 ਮਹਿਲਾਵਾਂ ਨੂੰ ਮੁਫ਼ਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਜਾਵੇਗੀ। ਜੇ ਕਿਤੇ ਮਹਿਲਾ ਦੀ ਫੈਮਿਲੀ ਦੇ 1 ਸਾਲ ਦਾ 10 ਕਰੋੜ ਰੁਪਇਆ ਆਮਦਨ ਹੈ, ਉਹਨੂੰ ਵੀ ਮੁਫ਼ਤ ਬੱਸ ਸਫ਼ਰ ਦੀ ਸਹੂਲਤ ਦਿੱਤੀ ਜਾਊਗੀ। ਪਰ ਜਿਹੜੇ ਕਰੋਨਾ ਦੇ ਯੋਧੇ ਨੇ, ਡਾਕਟਰ ਨੇ, ਨਰਸਾਂ ਨੇ, ਆਪਣੇ ਵਰਕਰ ਨੇ, ਸਫਾਈ ਸੇਵਕ ਨੇ, ਕਿਤੇ ਜੇ ਉਹਨਾਂ ਨੂੰ 4-5 ਰੁਪਏ ਇਨਸੈਂਟਿਵ ਦੇ ਦਿੰਦੇ ਤਾਂ ਮੈਨੂੰ ਲੱਗਦਾ ਵੀ ਜਿਹੜੀ ਹੈ ਇਹਦੇ ਲਈ ਹੋਰ ਤਗੜੇ ਹੋ ਕੇ ਜਿਹੜਾ ਡਾਕਟਰੀ ਸਟਾਫ ਹੈ, ਮੈਡੀਕਲ ਸਟਾਫ, ਉਹ ਲੜ ਸਕਦਾ ਸੀ। ਜਿਵੇਂ ਤੁਸੀਂ ਦੱਸਿਆ, ਪਰ ਤਰੋਚਨ ਜੀ ਉਹ ਵੋਟਾਂ 'ਚ ਨਹੀਂ ਨਾ ਬਦਲਦਾ, ਉਹ ਵੋਟਾਂ 'ਚ ਨਾ ਬਦਲਦਾ ਸ਼ਾਇਦ, ਵੋਟਾਂ 'ਚ ਤਾਂ ਬਦਲਣਾ ਫ੍ਰੀ ਸਫ਼ਰ। ਮੈਂ ਕਹਿ ਰਿਹਾ ਡੇਲੀ ਗਾਈਡਲਾਈਨ ਆਉਂਦੀਆਂ ਨੇ, ਉਹ ਦੂਜੇ ਦਿਨ ਚੇਂਜ ਕਰ ਦਿੱਤੀਆਂ ਜਾਂਦੀਆਂ ਨੇ। ਇੱਕ ਦਿਨ ਕਹਿਤਾ ਵੀ ਗੈਰ ਜ਼ਰੂਰੀ ਦੁਕਾਨਾਂ ਬੰਦ, ਬਿਲਕੁਲ ਨਹੀਂ ਖੋਲਣੀਆਂ। ਇੱਕ ਮੰਤਰੀ ਨੇ ਕਹਿਤਾ ਖੋਲਣੀਆਂ ਚਾਹੀਦੀਆਂ, ਫਿਰ DC ਨੂੰ ਕਹਿਤਾ ਤੁਸੀਂ ਆਪਣੇ ਪੱਧਰ ਤੇ ਖੋਲ ਲਓ। ਸੋ ਜਿਹੜੀ ਬੇਭਰੋਸਗੀ ਹੈ ਸਰਕਾਰ ਦੀ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਲੋਕੀ ਇਹ ਮਹਿਸੂਸ ਕਰ ਰਹੇ ਨੇ ਵੀ ਜੇ ਮੈਨੂੰ ਕਰੋਨਾ ਹੋ ਗਿਆ, ਜਿਵੇਂ ਗਰਗ ਸਾਹਿਬ ਜਾਂ ਹੋਰ ਦੱਸ ਰਹੇ ਨੇ, ਜੇ ਮੈਨੂੰ ਕਰੋਨਾ ਹੋ ਗਿਆ ਮੈਨੂੰ ਆਕਸੀਜਨ ਮਿਲਣੀ ਨਹੀਂ, ਕਿਉਂਕਿ ਕਰੋਨਾ ਹੋਣ ਤੋਂ ਬਾਅਦ ਆਕਸੀਜਨ ਚਾਹੀਦੀ ਚਾਹੀਦੀ ਹੈ ਤੇ ਮੈਂ ਤੇ ਮਰਨਾ ਹੀ ਆ, ਮੇਰੇ ਤੇ ਮੌਤ ਦੇ ਜਿਹੜੇ ਵਾਰੰਟ ਆ ਜਾਣੇ ਨੇ। ਸੋ ਇਹ ਜਿਹੜਾ ਭਰੋਸਾ ਸਰਕਾਰ ਨਹੀਂ ਬਣਾ ਸਕੀ, ਉਹਦੇ ਕਰਕੇ ਮੌਤਾਂ ਵੀ ਵੱਧ ਹੋ ਰਹੀਆਂ ਨੇ, ਉਹਦੇ ਕਰਕੇ ਲੋਕਾਂ ਵਿੱਚ ਇੱਕ ਪੈਨਿਕ ਬਣ ਗਿਆ। ਇੱਕ ਪੰਜਾਬ ਜਿਹੜਾ ਇਸ ਵੇਲੇ ਡਿਪਰੈਸ਼ਨ 'ਚ ਚੱਲ ਰਿਹਾ, ਕਿਓਸ ਬਣ ਗਿਆ। ਬਿਲਕੁਲ ਠੀਕ ਹੈ, ਉਸ ਕਿਓਸ ਨੂੰ, ਉਸ ਪੈਨਿਕ ਨੂੰ ਖਤਮ ਕਰਨਾ ਸਰਕਾਰ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਤੁਸੀਂ ਮੈਡੀਕਲ ਸੁਵਿਧਾਵਾਂ ਨਾਲ ਬਾਅਦ 'ਚ ਲੜੋ, ਪਰ ਲੋਕਾਂ ਦੇ ਵਿੱਚ ਭਰੋਸਾ ਪਹਿਲਾਂ ਪੈਦਾ ਕਰੋ ਵੀ ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜ੍ਹੇ ਹਾਂ। ਜਿਵੇਂ ਤੁਸੀਂ ਡੇਟਾ ਦਿੱਤਾ, 70% L2, 80% L3 ਬੈੱਡ ਭਰ ਗਏ ਨੇ, ਅਤੇ ਹੁਣ ਰੋਜ਼ ਅਸੀਂ 70,000 ਟੈਸਟ ਕਰਦੇ ਹਾਂ, ਉਹਨਾਂ ਦੇ ਵਿੱਚੋਂ ਜੇ 10% ਵੀ ਪੋਜ਼ਿਟਿਵ ਰੱਬ ਨਾ ਕਰੇ ਨਿਕਲ ਆਏ, 10 ਦੇ ਵਿੱਚੋਂ ਵੀ 4% ਜੇ ਹਸਪਤਾਲ ਜਾਣ ਵਾਲੇ ਹੋਏ, ਤਾਂ ਅਸੀਂ ਕਿੱਥੇ ਉਹਨਾਂ ਨੂੰ ਭਰਤੀ ਕਰਾਂਗੇ, ਕਿੱਥੇ ਰੱਖਾਂਗੇ? ਇਹਦਾ ਜਵਾਬ ਤਾਂ ਸਰਕਾਰ ਨੂੰ ਦੇਣਾ ਚਾਹੀਦਾ। ਇੱਕ ਗੱਲ AP ਸਿੰਘ ਜੀ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਇੱਕ ਸਾਨੂੰ ਵੀ ਇਹ ਪਤਾ ਲੱਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨੂੰ ਵੀ ਕਿੱਲਤ ਆ ਰਹੀ ਹੈ ਆਕਸੀਜਨ ਸਿਲੰਡਰਾਂ ਦੀ, ਆਕਸੀਜਨ ਪਲਾਂਟ ਦੀ। ਇੱਥੇ ਵੀ ਪਤਾ ਲੱਗਿਆ ਕਿ ਆਲਮਗੀਰ ਦੇ ਵਿੱਚ ਵੀ ਆਕਸੀਜਨ ਦੀ ਕੁਛ ਸਮੱਸਿਆ ਆ ਗਈ ਸੀਗੀ, ਉਸ ਤੋਂ ਬਾਅਦ ਕੰਸਨਟ੍ਰੇਟ ਇੱਥੇ ਲਾਏ ਗਏ ਨੇ। ਕੰਪਨੀਆਂ ਆਕਸੀਜਨ ਪਲਾਂਟ ਸੈੱਟ ਕਰਦੀਆਂ ਨੇ ਜਾਂ ਉੱਥੇ ਲਿਕੁਇਡ ਆਕਸੀਜਨ ਪ੍ਰੋਵਾਈਡ ਕਰਵਾਉਂਦੀਆਂ ਨੇ, ਉਹਨਾਂ ਨੂੰ ਆਰਡਰ ਕੀਤੇ ਹੋਏ ਨੇ ਕਿ ਜਿੱਥੇ ਉਹ ਕਹਿਣਗੀਆਂ ਉੱਥੇ ਹੀ ਆਕਸੀਜਨ ਜਾਏਗੀ, ਲਿਕੁਇਡ ਆਕਸੀਜਨ ਮੂਵ ਕਰੇਗੀ, ਅਦਰਵਾਈਜ਼ ਤੁਹਾਡੀ ਆਪਣੀ ਮਰਜ਼ੀ ਜਾਂ ਜਿਸ ਮੈਡੀਕਲ ਕਾਲਜ ਦੀ ਜਾਂ ਕਿਸੇ ਨਾਲ ਤੁਹਾਡਾ ਕੰਟਰੈਕਟ ਹੈ, ਤੁਸੀਂ ਲਿਕੁਇਡ ਆਕਸੀਜਨ ਇੰਨੇ ਅਮਾਊਂਟ ਪਹੁੰਚਾਉਣੀ ਹੈ, ਉਹ ਤੁਸੀਂ ਆਪਣੀ ਮਰਜ਼ੀ ਨਾਲ ਹੀ ਪਹੁੰਚਾ ਦਿਓ। ਇਹ ਕੇਂਦਰ ਸਰਕਾਰ ਨੇ ਕਿਹਾ, ਇਹ ਕੇਂਦਰ ਸਰਕਾਰ ਦਾ ਬਿਗੈਸਟ ਇਸ਼ੂ ਹੈ। ਇਹ ਕੰਪਨੀ ਸਾਨੂੰ ਕਹਿ ਰਹੀ ਹੈ, ਕੰਪਨੀ ਕਹਿ ਰਹੀ ਹੈ ਕਿ ਤੁਸੀਂ ਆਪਣੀ ਸਟੇਟ ਗਵਰਨਮੈਂਟ ਦੇ ਥਰੂ ਸੈਂਟਰ ਗਵਰਨਮੈਂਟ ਨੂੰ ਅਪਰੋਚ ਕਰੋ। ਤੇ ਅਸੀਂ ਪ੍ਰਧਾਨ ਜੀ ਨਾਲ ਵੀ ਇਸ ਮੁੱਦੇ ਤੇ ਗੱਲ ਕੀਤੀ, ਪ੍ਰਧਾਨ ਜੀ ਨੇ ਚੀਫ ਸੈਕਟਰੀ ਨਾਲ ਵੀ ਗੱਲ ਕੀਤੀ ਕਿ ਤੁਸੀਂ ਸੈਂਟਰ ਗਵਰਨਮੈਂਟ ਨੂੰ ਅਪਰੋਚ ਕਰੋ ਕਿ ਸਾਨੂੰ ਜੇ ਲਿਕੁਇਡ ਆਕਸੀਜਨ, ਸਾਡਾ ਸਾਰਾ ਕੁਝ ਸੈਟਅਪ ਹੈਗਾ ਤੇ ਸਾਨੂੰ ਅਗਰ ਲਿਕੁਇਡ ਆਕਸੀਜਨ ਆ ਜਾਵੇ ਤੇ ਸਾਨੂੰ, ਅਸੀਂ ਲਿਕੁਇਡ ਆਕਸੀਜਨ ਸਾਡੇ ਕੋਲ ਪਹੁੰਚੇਗੀ, ਅਸੀਂ ਸਿਟੀ ਦੇ ਵਿੱਚੋਂ ਉਨੇ ਹੀ ਸਿਲੰਡਰ ਘੱਟ ਲਵਾਂਗੇ, ਬਿਲਕੁਲ ਠੀਕ ਹੈ, ਉਨੇ ਹੀ ਸਿਲੰਡਰ ਘੱਟ ਲਵਾਂਗੇ ਤੇ ਉਹ ਕਿਸੇ ਹੋਰ ਦੇ ਕੰਮ ਆ ਜਾਣਗੇ। ਸੋ ਇਸ ਕਰਕੇ ਆਕਸੀਜਨ ਇਸ ਵੇਲੇ ਇਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਨਹੀਂ ਹੈ ਉਹ ਸਭ ਤੋਂ ਵੱਡਾ ਇਸ਼ੂ ਬਣ ਰਿਹਾ ਕਿ ਜਿਹੜਾ ਸਾਨੂੰ ਸਮਾਨ ਨਹੀਂ ਮਿਲ ਰਿਹਾ। ਬਟ ਇੱਥੇ ਹੁਣ ਅਸੀਂ ਸਿਲੰਡਰ ਵਾਲਾ ਝੰਝਟ ਹੀ ਖਤਮ ਕਰ ਦਿੱਤਾ, ਤੇ ਅਸੀਂ ਕੰਸੈਂਟਰੇਟਰ ਵੀ ਲਾ ਰਹੇ ਹਾਂ, ਅੱਗੇ ਲਗਾਏ ਨੇ ਤੇ ਅੱਗੇ ਜਿੰਨੇ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਇਹਦੇ ਨਾਲ ਹੀ ਜੁੜਦੀ ਹੋਰ ਵੀ ਆ ਰਹੀ ਹੈ ਕਿ ਕੰਸੈਂਟਰੇਟਰ ਵੀ ਮਿਲ ਨਹੀਂ ਪਾ ਰਹੇ ਈਜ਼ਲੀ, ਇਹ ਵੀ ਬੜੇ ਮੁਸ਼ਕਲ ਦੇ ਨਾਲ ਤੁਸੀਂ ਪੈਦਾ ਕੀਤੇ ਨੇ। ਨਹੀਂ, ਬਿਲਕੁਲ ਨਹੀਂ, ਬੜੀ ਮੁਸ਼ਕਲ ਨਾਲ ਪੈਦਾ ਕੀਤੇ ਨੇ ਜੀ ਇਹ। ਹੁਣ ਕੰਸੈਂਟਰੇਟਰ ਅਸੀਂ
ਹੁਣ ਦਿੱਲੀ ਸੈਟਅਪ ਕੀਤਾ ਮੇਰੇ ਖਿਆਲ ਉਹਨਾਂ ਕੋਲ ਅਜੇ ਤੱਕ ਕੰਸਨਟ੍ਰੇਟਰ ਉਹਨਾਂ ਨੂੰ ਅਜੇ ਵੀ ਨਹੀਂ ਮਿਲ ਪਾਏ ਅਸੀਂ ਚਾਰ ਦਿਨ ਹੋ ਗਏ ਨੇ ਲਗਾਤਾਰ ਕੰਸਨਟ੍ਰੇਟਰ ਲੱਭ ਲੱਭ ਕੇ ਕੰਸਨਟ੍ਰੇਟਰ ਅਸੀਂ ਸੈੱਟ ਕੀਤੇ ਨੇ ਹੁਣ ਅਗਲੀ ਕੰਸਾਈਨਮੈਂਟ ਜਿਹੜੀ ਅਸੀਂ ਬੁੱਕ ਕਰਾਈ ਹੋਈ ਹੈ ਉਹ ਸਾਡੀ 50 ਦੀ ਹੈ ਤੇ 50 ਅਸੀਂ ਦਮਦਮਾ ਸਾਹਿਬ ਵਾਸਤੇ ਅਰੇਂਜ ਕਰਨ ਜਾ ਰਹੇ ਹਾਂ ਉਸ ਤੋਂ ਅਗਲੀ ਅਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਭੁਲੱਥ ਤੇ ਫਿਰ ਉਸ ਤੋਂ ਬਾਅਦ ਪਟਿਆਲੇ ਵਾਸਤੇ ਆ ਡਾਕਟਰ ਗਰਗ ਨੇ ਕਿਹਾ ਜੀ ਕਿ ਅਨੰਦਪੁਰ ਸਾਹਿਬ ਵੀ ਲੋੜ ਹੈ ਆਲ ਟ੍ਰਾਈ 100 ਟਾਈਮਸ ਟੈਸਟ ਕਿ ਅਨੰਦਪੁਰ ਸਾਹਿਬ ਵੀ 25 ਬੈੱਡ ਦਾ ਅਸੀਂ ਉਹ ਵੀ ਅਰੇਂਜ ਕਰ ਦਈਏ ਮੈਂ ਜ਼ਰੂਰ ਐਸਜੀਪੀਸੀ ਪ੍ਰੈਜ਼ੀਡੈਂਟ ਜਿਹੜੇ ਸਾਡੇ ਬੀਬੀ ਜਗੀਰ ਕੌਰ ਜੀ ਨੇ ਉਹਨਾਂ ਨੂੰ ਜ਼ਰੂਰ ਮੈਂ ਵੀ ਬੇਨਤੀ ਕਰਾਂਗਾ ਮੈਡੀਕਲ ਬਾਰੇ ਪਹਿਲੇ ਸੋਚ ਲੈਂਦੇ ਇਸ ਲਾਈਨ ਬਾਰੇ ਤਾਂ ਸ਼ਾਇਦ ਅੱਜ ਇਹ ਦਿਨ ਨਾ ਦੇਖਣਾ ਪੈਂਦਾ ਔਰ ਮੇਰੀ ਹੈਲਥ ਮਿਨਿਸਟਰ ਸਾਹਿਬ ਨਾਲ ਇੱਕ ਬੇਨਤੀ ਹੈ ਕਿ ਰਾਤਾਂ ਨੂੰ ਜਾ ਕੇ ਰੇਡ ਪਾਓ ਦੇਖੋ ਕਈ ਜਗ੍ਹਾ ਟਰਾਲੀਆਂ ਟੁੱਟੀ ਪਈਆਂ ਥੱਲੇ ਇਹਨਾਂ ਜੋੜੀ ਹੋਈ ਹੈਗੀ ਬੈੱਡਾਂ ਥੱਲੇ ਇੱਟਾਂ ਰੱਖੀ ਹੋਈ ਹੈਗੀ ਹੈ ਅਤੇ ਇਹ ਉਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਕਿਸ ਟਾਈਮ ਕਿਹੜੇ ਹੋਸਪਿਟਲ ਦਾ ਦੌਰਾ ਹੋ ਜਾਏ ਔਰ ਜੋ ਕਮੀਆਂ ਹੈਗੀਆਂ ਅੱਧੇ ਲੋਕਾਂ ਦਾ ਅੰਦਰ ਹੋਸਪਿਟਲ ਦੇ ਅੰਦਰ ਜਾਂਦੇ ਇਹ ਚੀਜ਼ਾਂ ਦੇਖ ਕੇ ਨਾ ਕਿ ਟਰਾਲੀ ਯਾਰ ਕਿਤੇ ਬੈੱਡ ਨਾ ਗਿਰ ਜਾਏ ਕਿਤੇ ਉਹ ਨਾ ਹੋਰ ਜਾਏ ਦੁਨੀਆ ਕਿਤੇ ਪਹੁੰਚ ਚੁੱਕੀ ਹੈ ਅਜੇ ਆਪਾਂ ਉੱਥੇ ਉਲਝੇ ਫਿਰ ਰਹੇ ਹਾਂ ਅਤੇ ਸੈਂਟਰ ਗੌਰਮੈਂਟ ਥੋੜ੍ਹੀ ਸਾਡੇ ਪੰਜਾਬ ਬਾਰੇ ਥੋੜ੍ਹਾ ਬਹੁਤ ਸੋਚ ਲਿਆ ਇੰਨਾ ਹੀ ਬਹੁਤ ਹੈਗਾ ਕਹਿੰਦੀ ਗੁਆਂਦੀ ਸਟੇਟ ਹੈ ਬੱਲੇ ਬੱਲੇ ਵਾਲੀ ਸਾਡੀ ਸਟੇਟ ਹੈਗੀ ਹੈ ਮੇਰੀ ਇੰਨੀ ਕੁ ਬੇਨਤੀ ਬਿਲਕੁਲ ਬਹੁਤ ਬਹੁਤ ਧੰਨਵਾਦ ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿੱਤਣਾ ਬੜਾ ਜ਼ਰੂਰੀ ਹੈ ਇਸ ਵਕਤ ਲੋਕਾਂ ਦਾ ਵਿਸ਼ਵਾਸ ਸਰਕਾਰਾਂ ਦੇ ਪ੍ਰਤੀ ਸਿਫਰ ਹੋ ਚੁੱਕਾ ਹੈ ਸਰਕਾਰਾਂ ਭਾਵੇਂ ਉਹ ਕੋਈ ਵੀ ਹਦਾਇਤਾਂ ਦਿੰਦੀਆਂ ਨਾ ਹਦਾਇਤਾਂ ਮੰਨਣ ਨੂੰ ਇਨਕਾਰ ਕਰ ਦਿੰਦੇ ਨੇ ਭਾਵੇਂ ਜ਼ੋਰ ਜ਼ਬਰਦਸਤੀ ਉਹਨਾਂ ਤੋਂ ਮਨਵਾ ਲੈਂਦੇ ਹੋ ਪਰ ਅੰਦਰੋਂ ਉਹ ਮੰਨਣ ਨੂੰ ਤਿਆਰ ਨਹੀਂ ਹੁੰਦੇ ਇਸ ਲਈ ਉਹਨਾਂ ਦਾ ਮਨੋਬਲ ਜਿੱਤਣਾ ਬੜਾ ਜ਼ਰੂਰੀ ਹੈ ਅੱਧੀ ਜੰਗ ਅਸੀਂ ਤਾਂ ਹੀ ਜਿੱਤ ਲਾਂਗੇ ਜਦੋਂ ਅਸੀਂ ਲੋਕਾਂ ਦਾ ਵਿਸ਼ਵਾਸ ਜਿੱਤ ਲਾਂਗੇ ਇਹ ਸਭ ਤੋਂ ਪਹਿਲਾਂ ਪਹਿਲ ਕਰਨੀ ਚਾਹੀਦੀ ਹੈ ਦੇਸ਼ ਦੁਨੀਆਂ ਦੀ ਬਾਕੀ ਖਬਰਾਂ ਲਈ ਬਣੇ ਰਹੋ PTC ਨਿਊਜ਼ ਦੇ ਨਾਲ ਧੰਨਵਾਦ। Presented by KEI Wires and Cables, हर टेंशन सहे चलती रहे।